जस टीवी देख रहे हो तुसीं, मैं केपी सिंह टू द पॉइंट विद सब का स्वागत करदा। जदों खेती कानूनां ते विरोध शुरू होया तां उदों किसान अंदोलन नूं इह कहा गया कि इस पिछे सियासत है। फिर मीटिंगां दा दौर शुरू हुंदा ते दिल्ली बॉर्डर तक किसान पहुँच जाते हैं। जदों उत्थे पहुँचदे आ तां फिर इह कहा जांदा कि सियासत इन्हां नूं इत्थे लियाई। हौली हौली मन लग पए किसानां दा अंदोलन है। पर इस सब दे विचाले 26 जनवरी आउंदी है। 26 जनवरी तो बाद खालिस्तान वाला नारा बुलंद कर दिता जाता। उस तो पहला पाकिस्तान चाइना स्पोंसर करते सी, इहो जिहे कई चीज़ा जिहड़ियां अगे रखियां गईयां। पर उस तो बाद जो पार्लीमेंट का इजलास शुरू होंदा, पार्लीमेंट का इजलास शुरू होने के विचाले कहा जा रहा कई सोधां लई मन्ने बैठे, का मतलब यह नहीं गया कि साडे कानूनां दे विच कमी हैगी है। उदों खेतीबाड़ी मंत्री नरेंद्र तोमर कहिंदे आ कि गुमराह किया जा रहा किसानां नूं। हुण किसानां तों गल सिखां ते आ गई है, पंजाब ते आ गई है। तो उदों खेतीबाड़ी मंत्री ने भी कहा सीगा कि कल्ले स्टेट का मसला हैगा। हुण प्रधानमंत्री ने जो राज्यसभा च बोलिया तां इह कहा जा रहा कि सिखां ते बहुत माण आ देश नूं, गुमराह किया जा रहा। यह बहुत सारे सवाल आ जिहड़े राज्यसभा दे विच साडे सामने आ गए ने। असीं वड्डा सवाल इक्को पुछांगे, किसान अंदोलन ते गुमराह कौन? लोगों को भड़काया जा रहा है, जमीन चली जाएगी। कि कुछ लोग खातिर सिंह भाइयों को दिमाग गलत चीजें भरने में लगे। पहला सुन लिया प्रधानमंत्री साहब ने क्या किया, लेकिन मैं हैरान हूं अचानक यू टर्न ले लिया भाई, ऐसा क्यों किया? ठीक है आप आंदोलन के मुद्दों को लेकर के इस सरकार को घेर लेते, लेकिन साथ साथ किसानों को भी कहते कि भाई बदलाव बहुत जरूरी है, बहुत साल हो गए, अब नई चीजों को लेना पड़ेगा तो देश आगे बढ़ता है। लेकिन अब मुझे लगता है कि राजनीति इतनी हावी हो जाती है कि अपने ही विचार छूट जाते हैं। हमारे कृषि मंत्री जी लगातार किसानों से बातचीत कर रहे हैं, लगातार मीटिंगें हो रही हैं और अभी तक कोई तनाव पैदा नहीं हुआ है। एक दूसरे की बात को समझने का, समझाने का प्रयास चल रहा है और हम लगातार आंदोलन से जुड़े लोगों से प्रार्थना करते हैं कि आप आंदोलन करना आपका हक है, लेकिन इस प्रकार से बुजुर्ग लोग वहाँ बैठे हैं ये ठीक नहीं है। आप उनको सबको ले जाइए, आप आंदोलन को ख़त्म कीजिए, आगे बढ़ने के लिए मिल बैठ करके चर्चा करेंगे, रास्ता खुले हैं। ये सब हमने कहा है, मैं आज भी इस सदन से माध्यम से भी निमंत्रण देता हूँ कि कुछ लोग हमारे खास करके पंजाब के, खास करके सिख भाइयों के दिमाग में गलत चीजें भरने में लगे हैं। ये देश हर सिख के लिए गर्व करता है, देश के लिए क्या कुछ नहीं किया इन्होंने, उनका जितना हम आदर करें उतना कम है। गुरुओं की महान परंपरा को, और मेरा भाग्य रहा है मुझे पंजाब की रोटी खाने का अवसर मिला है। मैं जिंदगी में बहुत महत्वपूर्ण वर्ष पंजाब में बिताए। ये जमात आप देखोगे, वकीलों का आंदोलन है वो ना वहां नजर आएंगे, स्टूडेंट का आंदोलन है वो वहां नजर आएंगे, मजदूर का आंदोलन है वो वहां नजर आएंगे, कभी पर्दे के पीछे कभी पर्दे के आगे, एक पूरी टोली है जी जो आंदोलन जीवी है। वो आंदोलन के बिना जी नहीं सकते हैं और आंदोलन के से जीने के लिए रास्ते खोजते रहते हैं। मैं विश्वास दिलाता हूं कि मंडियां अधिक आधुनिक बने, अधिक प्रतिस्पर्धी होगी। इस बार बजट में भी उसके लिए हमने प्रावधान किया है। इतना ही नहीं, एमएसपी है, एमएसपी था, एमएसपी रहेगा। वड्डा सवाल इस डिबेट के असं यह पुछा कि किसान अंदोलन से देश की राजनीति किहड़े राह से चल रही है। इस सवाल पर बहस होगी, पैनल साडा मौजूद हैगा, मैं तुहाडा तारुफ करा रहा फटाफट। मालविंद सिंह माली पोलीटिकल कमेंटेटर ने, अक्सर सोशल मीडिया से बहुत टिप्पणियां करते हैं। हरजीत भुल्लर भारतीय जनता पार्टी के बुलारे है, भारतीय किसान संघ नाल जुड़े हुए हैं, उप प्रधान ने सूबे के, इस करके उन्होंने सद्या। हरदीप सिंह किंगरा कांग्रेस के बुलारे है, हरदीप सिंह किंगरा बहुत वड्डे अहुदियां ते रहे आ, प्रशासनिक बड़ा तजर्बा इन्हों। अर्शदीप सिंह कलेर श्रोमणी अकाली दल दे बुलारे है, खुद वकील भी ने, इस करके उन्होंने सद्या। सारे मैं उन्हों का बहुत स्वागत करते हैं। हरजीत भुल्लर, पहला सवाल सर यही करना चाहना, ये सर अंदोलन किसानों का या सिखा का? आवाज नहीं आ रही प्रॉपरली। पुलर साहब, आवाज
चलो जी मेरा सवाल समझ आ गया सर, जवाब दे दियो, नहीं तो कोई नहीं आप दोबारा कर लेंगे। हाँ मैं सवाल ये कर रहा सीगा, ये अंदोलन किसानां दा है कि सिखां दा है? देखो अंदोलन तो किसानां दा ही हैगा, इस कोई दो राय नहीं हैगी, किसानां दा अंदोलन नहीं हैगा। और क्योंकि पंजाब तो शुरू होया, और मैं एक दिन पहला भी कई बार कहा है कि असी एज ए भारतीय किसान संघ जिहड़ा हैगा, सब तो पहला असी लोगों ने आवाज उठाई इस दे खिलाफ कि इस बिल दे विच जिहड़ियां ने अमेंडमेंट चाहीदियां है। और उदो ही नहीं, हम दोबारा फिर जी है मोहन भगत जी ने दोबारा फिर के गल की है कि अमेंडमेंट जी ने चाहिए ने, इन्हों अमेंडमेंट करना चाहिए। और बेस के उत्ते ही जो इतने पंजाब के गलबात शुरू हुई है, पंजाब के अमेंडमेंट के उत्ते ही गल स्टार्ट हुई सी, और दिल्ली के बॉर्डर से पहुंचते पहुंचते जी गल बिल्कुल ट्विस्ट हो गई है। असं उस गल के उत्ते अज भी किसानों नाल खड़े हैं कि जी अमेंडमेंट्स ने वो होनिया चाहिए ने, अमेंडमेंट्स करवाइया जा, नाराज है प्रधानमंत्री तो, खेतीबाड़ी मंत्री तो, गृह मंत्री तो नाराज है संघ? देखो संघ ने अपनी गल रखी है, और प्रधानमंत्री कृषि मंत्री या होम मिनिस्टर जिहड़े ने उन्होंने इतने संज्ञान लेना है, और इतने संज्ञान लेकर उन्होंने काम करना चाहिए। ठीक। और उस बेस के उत्ते उन्होंने मीटिंगा भी कीतियां, और जो अमेंडमेंट है उत्ते गल करने की कोशिश की, लेकिन पहली मीटिंग तो बाद ही जो यस और नो शुरू हो कोई सिरे चढ़ी नहीं मीटिंग। पुलर साहब तुहाडे कोल एक भी सर सबूत हैगा जो किसान जथेबंदियों ने पंजाब विच क्या होवे कि सौदा करवा दो? एक भी सर मैं सबूत दस दो, एक भी किसान, एक मिनट सर सुन लो, सर सुन लो सर, एक भी किसान जथेबंदी दे लीडर दा नाम दस दो मैनू सर जिन्हें गल कही होवे सौदा होनियां चाहीदियां ने। सर एक भी किसान जथेबंदियां नाम दस दो सर जिन्हें क्या सौदा होनी चाहिए। सारियां जथेबंदियां ने गल की, सब तो पहले पन्नू होना ने शुरू किया, और सब तो पहले उन्होंने यही गल की सी। सर सारियां जथेबंदियां हुण झूठ बोलदियां पई हैं पुलर साहब? देखो मैं उही कह रहा है कि शुरुआत जिहड़ी सी अमेंडमेंट तो हुई सी, दिल्ली पहुंच के चेंज हो गई, पहली मीटिंग तो बाद बिल्कुल ही चेंज हो गई। ये लाइन उन्होंने संघ ने दी सी किसान जथेबंदियों नूं अमेंडमेंट करा लो, क्यों तुसी क्या ना सर सब तो पहला असी मांग चुकी सी। सब तो पहला मैं उही कह रहा जी, 6 अक्टूबर राजस्थान दे विच माननीय मोहन भगवत जी जिहड़े संघ संचालक ने उन्होंने अपने भाषण दे विच स्पष्ट तौर दे उत्ते मांग कीती सी कि सरकार नूं किसान अन्नदाता हैगा उहदे चाहीदियां अमेंडमेंट चाहीदियां ने, अमेंडमेंट होणियां चाहीदियां ने, किसान संघ नूं वी मंजूर नहीं। चलो ठीक ठीक अमेंडमेंट कीती जावे, ठीक है बोलो सर। और जिहड़ा पंजाब दे विच जिहड़ा शुरू होया अंदोलन उह 6 अक्टूबर तों बाद शुरू होया, उस तों पहले कीती होया। ठीक है बोलो सर, किसान अंदोलन ते गुमराह कौन सी इह सवाल कर रहे हैं माली साहब। एक गुमराह करने वाला सवाल सवाल ना बहुत वड्डा हुंदा जाऊगा माली साहब, पर मैनू पहला सवाल दा जवाब दे दो माली साहब, इस किसान अंदोलन नूं सिखां दा अंदोलन बना के क्यों पेश कीता करन दी कोशिश कीती जा रही है माली साहब? देखो जी गल इह आ, जे इन्हां ने इसे तरह पेश करना फिर आजादी की लड़ाई भी सिखां दी लड़ाई सी, फिर मुल्क दा जिहड़ा ढिड भरना वह भी सिखां दी लड़ाई सी। सिख एक संस्कार आ, एक विचारधारा, एक रवायता ने, वो जुल्म के खिलाफ लड़ते ने, जुल्म चाहे कश्मीरी पंडितों से हो, चाहे कश्मीरी मुसलमाना से हो। जे पंजाब दे विच गल उठी किसानी आ, उहदे विच सिख ने पर होर भी लोग ने ना जी, इस करके शुरू होया इत्थों, पर हुण तां देश दे लोकां ने अपना लिया ना जी। ये हरियाणा पंजाब नालों वध सरगर्म हो गया, यूपी सरगर्म हो गया, देश दे विच सारी गल आ गई सामने भी देश दे किसानां दा अंदोलन आ। भुल्लर साहब भी यह कहिंदे ने किसानां दा अंदोलन आ, पर तुसीं मुड़ के तोमर साहब भी यह कहिंदे आ कल्ले पंजाब दा रौला जी, इहदे बिना कोई गल है नहीं, पंजाब इह गुमराह कीता होया। सो इस करके पंजाब अंग्रेज भी कहिंदे सी गुमराह कीता होया, पंजाब कांग्रेस भी कहिंदी सी गुमराह कीता होया, ते पंजाब दी सब तों वध बली लई जांदी आ। ਮੈਨੂੰ ਨਹੀਂ, ਇਹ ਤਾਂ ਉਹ ਹੋ ਗਿਆ ਨਾ ਜਿਵੇਂ ਗਰੀਬ ਕੁੜੀ ਦਾ ਹੁਸਨ ਆ ਜਿਹੜਾ ਉਹਦਾ ਵੈਰੀ ਬਣ ਜਾਂਦਾ, ਜਿਹੜਾ ਪੰਜਾਬ ਆ ਜਿਹੜਾ ਗੁਰਾਂ ਦੇ ਨਾਂ ਤੇ ਵਸਦਾ ਉਹਨਾਂ ਦੀ ਗੱਲ ਹੈ, ਉਹਨਾਂ ਦੀ ਦੁਸ਼ਮਣ ਬਣਾਈ ਜਾ ਰਹੀ ਹੈ। ਸੋ ਇਸ ਕਰਕੇ ਇਹ ਕਹਿਣਾ ਵੀ ਸਿੱਖਾਂ ਨਾਲ ਦੋਲਣਾ ਬਿਲਕੁਲ ਗਲਤ ਗੱਲ ਆ। ਅੱਜ ਵੀ ਪ੍ਰਧਾਨ ਮੰਤਰੀ ਸਾਹਿਬ ਨੇ ਇਹੀ ਗੱਲ ਕੀਤੀ ਆ, ਸਿੱਖਾਂ ਦੀ ਗੱਲ ਕੀਤੀ ਆ, ਸਿੱਖਾਂ ਨੂੰ ਡਰਾਵਾ ਵੀ ਦਿੱਤਾ ਤੇ ਪੁਚਕਾਰਿਆ ਵੀ ਆ, ਤੇ ਹਮਲਾ ਖੱਬੇ ਪੱਖੀਆਂ ਤੇ ਸੋਧਿਆ। ਇਹ ਵੀ ਕਿਹਾ ਅੰਦੋਲਨ ਕਰਨਾ ਤੁਹਾਡਾ ਹੱਕ ਆ, ਨਾਲੇ ਵੀ ਕਿਹਾ ਅੰਦੋਲਨਕਾਰੀਆਂ ਤੋਂ ਬਚੋ, ਇਹ ਅੰਦੋਲਨ ਜੀਵੀ ਨੇ ਇਹਨਾਂ ਤੋਂ ਬਚੋ। ਸੋ ਇਸ ਕਰਕੇ ਇਹ ਕਹਿਣਾ ਵੀ ਇਹ ਸਿੱਖਾਂ ਨਾਲ ਦੋਲਣਾ ਇਹ ਬਹੁਤ ਵੱਡੀ ਸਾਜ਼ਿਸ਼ ਆ। ਇੱਕ ਮੈਂ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਊਂਗਾ।
किसान अंदोलन से गुमराह कौन असं ये सवाल कर रहे हैं। तो जो प्रधानमंत्री ने अपील की है कि अंदोलन खत्म कर देना चाहिए, बजुर्ग इतने बैठे हुए हैं तो साड़ी गलबात चलती पी है, जो प्रधानमंत्री ने इस तो पहले कहा कि एक फोन कॉल की दूरी है कि है, हूँ वह कह रहे हैं कि गलबात लगातार चल रही है, गलबात कौन चला रहा? तो इस गलबात के विचाले गुमराह कौन, प्रचार कौन कर रहा, वापस आ रहा? बड़ा सवाल असं पूछ रहे हैं कि किसान अंदोलन से देश की राजनीति कि राह चल रही है। पैनल साडा मौजूद है किंगरा साहब। किंगरा साहब, मैं सवाल तुहानू यह कर रहा हैं कि प्रधानमंत्री साहब ने कहा कि अंदोलन करना हक हैगा, पर इस अंदोलन करते हक के विचाले उन्होंने विरोधियों से सवाल चुके, यू टर्न करते हैं विरोधी, तो हुण उन्होंने अंदोलन जीवी शब्द वरत लिया, डॉक्टर मनमोहन सिंह का जिक्र भी किया, कांग्रेस का प्रतिक्रम डॉक्टर मिस्टर किंगरा। केपी, मैनू तो ऐ लगता प्रधानमंत्री साहब ना एक्सटेंपोर बोलते हैं, इतिहास नहीं पढ़ते कि रथ यात्रा का अंदोलन भी कांग्रेस ने किया, अंदोलनकारियों ने किया, अंदोलन जीवी ने किया, बाबरी मस्जिद को ढाने का अंदोलन भी जो अंदोलन जीवियों ने किया, तो भाई अंदोलन जीवी वह जो अपोजिशन होंगे ने अंदोलन ही करते होंगे, सरकार गलतियां कर दिया ने। जो मोदी साहब अपोजिशन से सब तो वो भंग हुई सी, पार्लीमेंट कदे चलन नहीं दी सी इन्होंने साल भर, चेक करके वेखो ये अंदोलन जीवी जड़े है ये आप सीगे, इस करके इन्हों आपका अक्ष दिखाई दिता है शीशे दे विच। इस करके प्रधानमंत्री साहब न मैनू यह नहीं समझ आती कि सिखा पहली गल तो उन्होंने सिखा दा की है प्रशंसा की, मैं इस गल की प्रशंसा करता और मैं एप्रीशिएट करता, पर सिखा किसी किस्म का किसी तो सर्टिफिकेट की लड़ नहीं हैगी। सिख इतिहास योजा इतिहास है जिरा भरिया पै सर्टिफिकेटा के नाल, शहादतों के नाल, कुरबानिया के नाल, और लोगों की खातर आपकी खातर नहीं। इस करके सिख इतिहास पढ़ लेना उ बथेरा है कि तुम पता लग जाए, सर्टिफिकेट नहीं चाहिए ना किसी प्रधानमंत्री तो, ना अमरीका के राष्ट्रपति तो, ना किसी तो, सानू सिंपल दोज हू आर कमिटेड फॉर द कॉज। सर, सिखा सर्टिफिकेट नहीं चाहिए किंगरा साहब? किंगरा साहब, मैं सहमत हाँ सर, किंगरा साहब मैं सहमत हाँ, सिखा सर्टिफिकेट नहीं चाहिए, पर कांग्रेस से जिस तरीके उन्होंने निवार किए हैं उसके विचाले कांग्रेस को भी कोई जवाब है नहीं सर, 84 का जिक्र भी हो रहा है। देखो देखो मैं तुम्हें फिर कई बार आख्या 84 के बहुते मरण वाले कांग्रेसी भी सी, जेदे बहुते मरण वाले कांग्रेसी भी सी, भारत के राष्ट्रपति कांग्रेसी सी, उन्होंने कार तोड़ती सी एम्स दे विच, और सारे नूं पता सी कि राष्ट्रपति कांग्रेसी है, ये पछाणन की लोड़ है, और किने कीता सी ते कौन सी बंदे ओह, इहदे कुछ कांग्रेसी भी गुमराह होके मूहरे लगे हुए सी, इहदे च कोई दो राय नहीं है, पर उदो कांग्रेस भी गुमराह सी। किंगरा साहब, कांग्रेस ही गुमराह सी, तुसी सर नवा शब्द ले आए हो। किंगरा साहब, बीजेपी दा म्युनिसिपल मेंबर है जेड़ा बंदा लीड कर रहा है सुंदरनगर दे विच। किंगरा साहब नवा शब्द ले आए हो, तुसी कांग्रेस भी उदो गुमराह सी, 84 दे विच तुसी गुमराह सीगे। मैं तुहानू कही जांदा कि मेरे ते हमला करन वाला बंदा बीजेपी दा म्युनिसिपल कारपोरेटर है, अज सुंदरनगर दे विच जाके पता कर लो। चलो मैं समझ लां सर, किंगरा साहब मैं समझ लां, कांग्रेस ते बीजेपी ने रल के सारा को कीता सीगा। देखो मैं तुम्हें दसा 66 बंदे आरएसएस दे भी विच आउंदे, हां ते फिर मैं यही समझा ना सर, किंगरा साहब कांग्रेस ते बीजेपी रली होई सी, एदा समझा? ओ देखो केपी, मैं कहना नहीं चाहुंदागा उस वेले किसी ने पॉलिटिकल सेंटीमेंट एक्सप्लॉइट करके सिखां ते हमला कराया सी, कांग्रेसियां ते नहीं कराया सी, ओदे च बहुते सारे कांग्रेसी सिख भी सफरर है। ठीक ठीक है सर, ठीक ठीक है। अर्शिव सिंह क्लियर, प्रधानमंत्री साहब ने कहा पंजाब दी रोटी खाधी है, सिखां ते मान है, किसानां नूं भुल जाइए, क्लियर साहब? नहीं, मैं ये गल कहूंगा जी कि प्रधानमंत्री साहब ने अगर पंजाब की रोटी खाधी है तो उन्होंने एडा ही माण है, तो उन्होंने पंजाब लिए किया कि 6 साल के पंजाब की अर्थव्यवस्था लिए स्पेशली प्रधानमंत्री साहब ने कोई खास मैनू नहीं लगता पंजाब वाल तवज्जो दी है। ठीक है, जेडे मुद्दों से गल हुई है 84 के दोषियों को सजा दवाना या फिर ब्लैकलिस्ट को खत्म करना, उसके लिए स्वागत करते हैं, पर पंजाब लिए रोटी की गल करना और जिथे किसानी की गल आ जाती है जी, किसानी में बार बार एक गल, क्लियर साहब एक मिनट, क्लियर साहब एक मिनट प्लीज, क्लियर साहब सवाल सुन लो सर, पूरी गल है, क्लियर साहब मैं निंदा करदा, हर धर्म का हर वर्ग का अंदोलन है। कलेर साहब सर सवाल सुन लो सर, तुसी क्या 6 साल दे विच पंजाब लई कुछ खास नहीं किया, उहदे विच बहुता समा तुसी नाल बताया सर, तुसी जदों कहिंदे हो कि 84 दे केसां दे विच इह सरकार दी भूमिका, उन्होंने केस हल करवाए है, एक तो मैंने दस सर केस हल करवाया 84 का, वह दस दो। दूजा सवाल तुम कहने ब्लैकलिस्ट वाला मामला, ब्लैकलिस्ट में किन्ने नाम है जो सूची चो हटा दिते गए सर, क्लियर साहब दसो। केपी जी, ब्लैकलिस्ट दे विच तुसी ओ लिस्ट सारी थोड़े कोल बकायदा हैगी, मेरे कोल इस टाइम ओ लिस्ट नहीं हैगी, नहीं ओदे च बहुत नाम हैगे ने, कुछ क बंदे रह गए सी जिहड़े नहीं हटाए सी, नहीं ज्यादातर लोकां दे नाम चो हट चुके ने, आई थिंक थोड़े जे बंदियां दा डिस्प्यूट आ ओदे विच। और दूसरी गल जिहड़ी तुसी कहिंदे हो कि असीं लंबा समां नाल रहे, तुसी शायद मेरी गल स्टार्टिंग तो नहीं सुनी, मैं कहा सी
ਪੰਜਾਬ ਦੀ ਆਰਥਿਕਤਾ ਲਈ ਪ੍ਰਧਾਨ ਮੰਤਰੀ ਸਾਹਿਬ ਨੇ ਕੁਝ ਨਹੀਂ ਕੀਤਾ। ਅਗਰ ਪੰਜਾਬ ਦੀ ਰੋਟੀ ਖਾਧੀ ਸੀ, ਪੰਜਾਬ ਦੀ ਕਿਸਾਨੀ ਲਈ ਆਰਥਿਕਤਾ ਲਈ ਨਹੀਂ ਉਹਨਾਂ ਨੇ ਸਰ 84 ਦਾ ਕਿਹੜਾ ਮਸਲਾ ਇਹ ਸਰਕਾਰ ਨੇ ਹੱਲ ਕਰਾਇਆ? ਸਰ ਮੈਂ ਇਹ ਸਵਾਲ ਵੀ ਕਰ ਰਿਹਾ ਕਲੀਅਰ ਸਾਹਿਬ ਤੁਹਾਨੂੰ। 84 ਦਾ ਸੱਜਣ ਕੁਮਾਰ ਵਰਗੇ ਬੰਦਿਆਂ ਨੂੰ ਜੇਲ੍ਹ ਭੇਜਣਾ, ਉਹ ਸਿੱਟ ਬਣਾਉਣੀ। ਕਾਂਗਰਸ ਨੇ ਤਾਂ ਉਹ ਬੰਦੇ ਕਲੀਨ ਚਿੱਟ ਦੇ ਕੇ ਪਾਸੇ ਕਰਤੇ ਸੀ। ਇਹ ਤਾਂ ਜਦੋਂ ਦੁਬਾਰਾ ਅਕਾਲੀ ਦਲ ਦੀ ਭਾਈਵਾਲ ਨਾਲ ਬੀਜੇਪੀ ਦੀ ਸਰਕਾਰ ਬਣੀ ਹੈ, ਫਿਰ ਦੁਬਾਰਾ ਸਿੱਟ ਬਣੀ ਹੈ, ਉਸ ਤੋਂ ਬਾਅਦ ਇਹ ਮੁਕੱਦਮੇ ਦੁਬਾਰਾ ਚੱਲੇ ਨੇ। ਨਹੀਂ, ਸ਼ਾਇਦ ਪੁਰਾਣੀ ਸਰਕਾਰਾਂ ਤਾਂ ਕਲੀਨ ਚਿੱਟ ਦੇ ਕੇ ਚੱਲੀਆਂ ਗਈਆਂ ਸੀ, ਸੋ ਉਸ ਗੱਲ ਤੇ ਮੈਂ ਨਹੀਂ ਆਉਂਦਾ। ਪਰ ਜਿੱਥੇ ਤੱਕ ਕਿਸਾਨੀ ਅੰਦੋਲਨ ਦੀ ਗੱਲ ਹੈ, ਅੱਜ ਵੀ ਮੈਂ ਪ੍ਰਧਾਨ ਮੰਤਰੀ ਸਾਹਿਬ ਨੇ ਠੀਕ ਹੈ ਸਿੱਖਾਂ ਦੀ ਤਾਰੀਫ ਕਰਤੀ, ਪਰ ਇੱਕ ਗੱਲ ਤੇ ਮੈਂ ਨਿੰਦਾ ਕਰਦਾ ਕਿ ਅੱਜ ਵੀ ਉਹਨਾਂ ਨੇ ਆਪਣਾ ਸਟੈਂਡ ਦੁਹਰਾਤਾ ਕਿ ਜੀ ਕਾਨੂੰਨ ਤਾਂ ਲਾਗੂ ਰਹਿਣਗੇ, ਇਹ ਤਾਂ ਲਾਗੂ ਹੋਣਗੇ, ਜਿਹੜੀ ਕਿ ਪ੍ਰਧਾਨ ਮੰਤਰੀ ਦੀ ਬਹੁਤ ਸ਼ਰਮਨਾਕ ਗੱਲ ਹੈ। 200 ਤੋਂ ਉੱਪਰ ਮੌਤਾਂ ਹੋ ਚੁੱਕੀਆਂ, ਹਲੇ ਵੀ ਪ੍ਰਧਾਨ ਮੰਤਰੀ ਸੰਵੇਦਨਸ਼ੀਲ ਨਹੀਂ ਹੈਗੇ। ਠੀਕ ਹੈ ਮਾਲੀ ਸਾਹਿਬ, ਸਿੱਖ ਕੌਮ ਦੀ ਤਾਰੀਫ ਕਰਕੇ ਇਹੋ ਜਿਹਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਕਿਸਾਨਾਂ ਦੀ ਗੱਲ ਨਾ ਹੋਵੇ, ਸਿੱਖਾਂ ਦੀ ਗੱਲ ਹੋਵੇ। ਪਹਿਲਾਂ ਹੀ ਪੰਜਾਬ ਨੂੰ ਆਈਸੋਲੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜਦੋਂ ਇਹ ਜਵਾਬ ਦਿੱਤਾ ਜਾਂਦਾ ਸਦਨ ਦੇ ਵਿੱਚ ਕਿ ਇਹ ਇਕੱਲੇ ਸਟੇਟ ਦਾ ਮਸਲਾ ਹੈ। ਸਰ ਸਿੱਖ ਕੌਮ ਹੁਣ ਖੁਸ਼ ਹੋਵੇ ਜਾਂ ਇਸ 'ਤੇ ਦੁਖੀ ਹੋਵੇ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਇਕੱਲਾ ਸਿੱਖਾਂ ਜ਼ਿਕਰ ਕਰਤਾ, ਕਿਸਾਨਾਂ ਦਾ ਜ਼ਿਕਰ ਉਸ ਤਰੀਕੇ ਨਾਲ ਨਹੀਂ ਕੀਤਾ? ਮਾਲੀ ਸਾਹਿਬ ਦੇਖੋ ਜੀ, ਇਹ ਗੱਲ ਨੂੰ ਸਮਝਣ ਦੀ ਲੋੜ ਆ। ਅਸੀਂ ਬੜੀ ਭਚੜਾਵਿਆਂ ਦੇ ਸ਼ਿਕਾਰ ਹੁੰਦੇ ਹਾਂ। ਪ੍ਰਧਾਨ ਮੰਤਰੀ ਨੇ ਸਿੱਖਾਂ ਦੀ ਸਿਫਤ ਵੀ ਕੀਤੀ ਆ, ਸਿੱਖਾਂ ਨੂੰ ਦਬਕਾ ਵੀ ਮਾਰਿਆ, ਨਾਲ 84 ਦੀ ਗੱਲ ਵੀ ਕੀਤੀ ਆ, ਫੋਰਨ ਹੈਂਡ ਦੀ ਵੀ ਗੱਲ ਕੀਤੀ ਆ। ਸਿੱਖਾਂ ਨੂੰ ਇਹ ਸਮਝਾਇਆ ਵੀ ਦੇਖੋ ਤੁਹਾਡੇ ਨਾਲ ਕੀ ਹੋਈ ਸੀ, ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ, ਤੁਸੀਂ ਹੁਣ ਉਹ ਪੁਰਾਣੇ ਰਾਹਾਂ ਤੇ ਨਾ ਪਾਓ। ਫੋਰਨ ਹੈਂਡ ਦੀ ਵੀ ਉਹਨਾਂ ਨੇ ਗੱਲ ਕੀਤੀ ਆ। ਸੋ ਇਹ ਕਹਿਣਾ ਵੀ ਇਹ ਕਾਂਗਰਸੀ ਨੇ ਕਰਾਇਆ, ਭਾਜਪਾ ਨੇ ਕਰਾਇਆ, ਕਿਹੜੇ? ਇੱਕ ਸਰਕਾਰ ਦੀ ਨੀਤੀ ਆ ਜੀ। ਕਾਂਗਰਸ ਨੇ ਸਿੱਖਾਂ ਨੂੰ ਨਿਸ਼ਾਨਾ ਬਣਾਇਆ, ਵਿਦੇਸ਼ਾਂ ਨਾਲ ਲਿੰਕ ਜੋੜਿਆ, ਜੋ ਤਬਾਹੀ ਮਚਾਈ ਹੈ। ਅੱਜ ਪ੍ਰਧਾਨ ਮੰਤਰੀ 84 ਦੀ ਗੱਲ ਕਹਿੰਦਾ, ਦਰਬਾਰ ਸਾਹਿਬ ਤੇ ਹਮਲੇ ਬਾਰੇ ਕਿਉਂ ਨੀ ਕਹਿੰਦਾ ਜੀ? ਜਿਹੜਾ 25,000 ਮੁੰਡਾ ਫੜ ਫੜ ਕੇ ਮਾਰਤਾ ਉਹਦੇ ਬਾਰੇ ਕਿਉਂ ਨੀ ਕਹਿੰਦਾ ਜੀ? 84 ਦੇ ਕਤਲੇਆਮ ਨੂੰ ਵੀ ਉਹ ਦੰਗੇ ਕਹਿ ਰਹੇ ਨੇ। ਸੋ ਮੇਰੇ ਕਹਿਣ ਦਾ ਮਤਲਬ, ਸਾਨੂੰ ਉਹ ਗੱਲਾਂ ਤੋਂ ਸਮਝਣ ਦੀ ਲੋੜ ਆ ਜਿਹੜੇ ਕਹਿੰਦੇ ਨੇ 84 ਦਾ ਇਨਸਾਫ਼ ਦਵਾਇਆ। 84 ਦਾ ਇਨਸਾਫ਼ ਇਕੱਲੇ ਉਹਨੂੰ ਇੱਕ ਬੰਦੇ ਨੂੰ ਸਜ਼ਾ ਦੇਣੀ ਜਾਂ ਕੇਸ ਖੋਲ੍ਹਣਾ ਉਹਦੇ ਨਾਲ ਜੁੜਿਆ ਹੋਇਆ? 3,000 ਬੰਦਾ ਮਾਰਿਆ ਗਿਆ, ਕਿਹੜੇ ਕਾਤਲ ਫੜੇ ਗਏ ਨੇ ਜੀ? ਕਿਹਨਾਂ ਨੂੰ ਸਜ਼ਾ ਹੋਈ ਆ ਮੈਨੂੰ ਇਹ ਦੱਸੋ। ਇੱਕ ਕੇਸ ਨੂੰ ਚੱਕ ਕੇ ਤੁਸੀਂ ਕਹਿ ਦੇਣਾ ਇਨਸਾਫ਼ ਦਵਾਤਾ ਜੀ, ਇਨਸਾਫ਼ ਦਵਾਤਾ ਜੀ। ਸੋ ਇਸ ਕਰਕੇ ਮੇਰੀ ਤਾਂ ਬੇਨਤੀ ਇਹ ਆ, ਪ੍ਰਧਾਨ ਮੰਤਰੀ ਨੇ ਸਿੱਖਾਂ ਨੂੰ ਦਬਕਾ ਮਾਰਿਆ, ਨਾਲ ਉਹਨਾਂ ਦੀ ਪ੍ਰਸ਼ੰਸਾ ਕੀਤੀ ਆ ਵੀ ਬਹੁਤ ਦੇਸ਼ ਭਗਤ ਨੇ, ਇਹਨਾਂ ਬਾਰੇ ਮਾੜਾ ਚੰਗਾ ਨਾ ਬੋਲੋ, ਪਰ ਦੁਹਰਾਇਆ ਇਹ ਆ ਵੀ 84 ਯਾਦ ਆ, ਉਹ ਯਾਦ ਆ। 84 ਦਾ ਜ਼ਿਕਰ ਕਰਨ ਦੀ ਲੋੜ ਕਿਉਂ ਪਈ ਮੈਨੂੰ ਇਹ ਦੱਸੋ ਜੀ? ਇਸ ਕਰਕੇ ਇਹ ਕਹਿੰਦੇ ਬੜੀ ਪ੍ਰਸ਼ੰਸਾ ਕਰਦੇ ਹਾਂ ਜੀ ਅਸੀਂ ਸਿੱਖਾਂ ਦੀ। ਉਹਨਾਂ ਨੇ ਅਰਸ਼ਦੀਪ ਜੀ ਕਹਿ ਰਹੇ ਨੇ ਕਾਲੀ ਸੂਚੀ ਖਤਮ ਕੀਤੀ, ਪਹਿਲੀ ਗੱਲ ਇਹਨਾਂ ਕੋਲ ਕੋਈ ਤੱਥ ਨਹੀਂ, ਦੂਜੀ ਗੱਲ ਇੱਕ ਨਵੀਂ ਕਾਲੀ ਸੂਚੀ ਬਣ ਰਹੀ ਆ, ਉਹ ਕੀ ਹੈ ਜੀ? ਖਾਲਿਸਤਾਨੀਆਂ ਨੂੰ ਬੁਲਾ ਕੇ ਗੱਲਾਂ ਬਾਤਾਂ ਕਰਕੇ ਜਿਹੜੇ ਤੁਹਾਡੇ ਨਾਲ ਸੈੱਟ ਹੋ ਗਏ ਉਹਨਾਂ ਦੇ ਨਾਂ ਕੱਢਤੇ ਤੇ ਮੁੜ ਕੇ ਇੱਕ ਹੋਰ ਨਵੀਂ ਕਾਲੀ ਸੂਚੀ ਸ਼ੁਰੂ ਕਰ ਲਈ, ਜਿਹਦੇ ਵਿੱਚ ਪੰਜਾਬ ਦੇ ਵਿੱਚ ਕਿੰਨੇ ਬੰਦੇ ਨੇ ਜਿਹੜੇ ਉਹ ਜਵਾਬਾਂ 'ਚ ਅੰਦਰ ਨੇ ਜੀ, ਸਿਰਫ ਫੇਸਬੁੱਕ ਲਾਈਕ ਕਰਨ ਖਾਤਰ। ਮਾਲੀ ਸਾਹਿਬ, ਮਾਲੀ ਸਾਹਿਬ, ਮਾਲੀ ਸਾਹਿਬ, ਪੋਲੀਟੀਕਲ ਕਲਾਸ ਤਾਂ ਖੁਸ਼ੀ ਬਹੁਤ ਹੋਈ ਪਈ ਹੈ ਕਿ ਸਿੱਖਾਂ ਨੂੰ ਪ੍ਰਧਾਨ ਮੰਤਰੀ ਨੇ ਸਰਟੀਫਿਕੇਟ ਦਿੱਤਾ, ਤੇ ਸਿੱਖਾਂ ਨੂੰ ਇੰਦਰਾ ਗਾਂਧੀ ਸੀ ਜਦੋਂ ਜੰਮੂ ਰੈਲੀ ਕਰਦੀ ਸੀ ਆ ਕੇ ਫਿਰ ਪੰਜਾਬ 'ਚ ਰੈਲੀ ਕਰਦੀ ਸੀ, ਉਹ ਵੀ ਇਹੀ ਕਹਿੰਦੀ ਸੀ ਸਿੱਖ ਦੇਸ਼ ਭਗਤ ਨੇ, ਇਹਨਾਂ ਦਾ ਮੈਂ ਦੇਣਾ ਨਹੀਂ ਦੇ ਸਕਦੀ, ਇਹ ਦੇਸ਼ ਦੇ ਨਾਲ ਨੇ। ਪਰ ਕੁਛ ਲੋਕ ਉਹ ਨੇ ਜਿਨ੍ਹਾਂ ਤੋਂ ਬਚੋ, ਕੁਛ ਲੋਕ ਦੇ ਬਹਾਨੇ ਫਿਰ ਸਿੱਖਾਂ ਦਾ ਕੀ ਕੀਤਾ ਗਿਆ ਬਡਾਂਗਾ ਤੁਹਾਡੇ ਸਾਹਮਣੇ ਆ, ਉਹੀ ਗੱਲ ਪ੍ਰਧਾਨ ਮੰਤਰੀ ਨੇ ਕਹੀ ਆ। ਦੂਜੀ ਗੱਲ, ਪ੍ਰਧਾਨ ਮੰਤਰੀ ਨੇ ਇਹ ਵੀ ਦੱਸਤਾ ਵੀ ਸਾਡੇ ਨਿਸ਼ਾਨੇ ਤੇ ਨੇ ਖੱਬੇ ਪੱਖੀ, ਸਾਡੇ ਨਿਸ਼ਾਨੇ ਤੇ ਨਾ ਅੰਦੋਲਨਕਾਰੀ, ਇਹਨਾਂ ਤੋਂ ਬਚੋ। ਇਹ ਮੁੜ ਕੇ ਕਾਂਗਰਸ ਦਾ ਸਿੱਖਾਂ ਤੇ ਸੀ, ਇਹਨਾਂ ਨੇ ਮੁਸਲਮਾਨਾਂ ਦੇ ਨਾਲ ਖੱਬੇ ਪੱਖੀਆਂ ਤੇ ਅੰਦੋਲਨਕਾਰੀਆਂ ਨੂੰ ਵੀ ਆਪਦੇ ਨਿਸ਼ਾਨੇ ਤੇ ਲਿਆ, ਜਿਹੜਾ ਆਉਣ ਵਾਲੇ ਸਮੇਂ ਲਈ ਬਹੁਤ ਖਤਰਨਾਕ ਸੰਕੇਤ ਆ। ਠੀਕ ਠੀਕ ਹੈ ਭੱਲਰ ਸਾਹਿਬ, ਤੁਸੀਂ ਵੀ ਇਹ ਗੱਲ ਮੰਨਦੇ ਹੋ ਮਾਲੀ ਸਾਹਿਬ ਜੋ ਗੱਲ ਕਹਿ ਰਹੇ ਆ ਕਿ ਸਿੱਖਾਂ ਨੂੰ ਡਰਾਇਆ ਵੀ ਗਿਆ, ਪੁਚਕਾਰਿਆ ਵੀ ਗਿਆ? ਦੇਖੋ ਇਸ ਤਰ੍ਹਾਂ ਹੈ ਕਿ ਅੱਜ ਪ੍ਰਧਾਨ ਮੰਤਰੀ ਸਾਹਿਬ ਨੇ ਬਿਲਕੁਲ ਸਿੱਧੇ ਤੌਰ ਦੇ ਉੱਤੇ ਉਹਨਾਂ ਲੋਕਾਂ ਤੋਂ ਬਚਣ ਵਾਸਤੇ ਕਿਹਾ ਜਿਹੜੇ ਲੋਕ ਗੁੰਮਰਾਹ ਕਰ ਰਹੇ ਨੇ। ਔਰ ਮੈਂ ਸਿੱਧੇ ਤੌਰ ਦੇ ਉੱਤੇ ਨਾਂ ਲੈ ਕੇ ਕਹਿ ਦਿੰਦਾ ਵੀ ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ, ਲੇਕਿਨ ਜੋਗਿੰਦਰ ਯਾਦਵ ਵਰਗੇ ਜਿਹੜੇ ਲੋਕ ਨੇ ਜਿਹੜੇ ਹਰ ਥਾਂ ਦੇ ਉੱਤੇ ਇੱਕ ਗੈਸਟ ਅਪੀਅਰੈਂਸ ਦਿੰਦੇ ਆ, ਔਰ ਜਿਹੜਾ 26 ਤਰੀਕ ਵਾਲਾ ਸਾਰਾ ਮਾਮਲਾ ਹੋਇਆ ਹੈ, ਕਿਤੇ ਨਾ ਕਿਤੇ ਜੋਗਿੰਦਰ ਯਾਦਵ ਵੀ ਉਸ ਚੀਜ਼ ਦੇ ਇਨਵੋਲਵਡ ਹੈ। ਔਰ ਮੈਨੂੰ ਤਾਂ ਇਹ ਨਹੀਂ ਸਮਝ ਲੱਗੀ ਕਿ 40 ਜਥੇਬੰਦੀਆਂ ਦੇ ਮੁਖੀ ਉੱਥੇ ਹੋਣ ਤੇ ਕਮਾਂਡ ਸਾਰੀ ਜੋਗਿੰਦਰ ਯਾਦਵ ਨੂੰ ਦਿੱਤੀ ਹੋਵੇ, ਉੱਥੇ ਜਿਹੜਾ CAA ਦੇ ਵਿੱਚ ਵੀ ਹੋਵੇ, ਜਿਹੜਾ JNU ਦੇ ਵਿੱਚ ਵੀ ਹੋਵੇ, ਜਿਹੜਾ ਆਮ ਆਦਮੀ ਜਿਹੜਾ ਨਾਨਾ ਹਰਿਆਣਾ ਮੂਵਮੈਂਟ ਚੱਲੀ ਉਹ 'ਚ ਵੀ ਹੋਵੇ,
ਜਿਹੜੀ ਵੀ ਕੋਈ ਮੂਵਮੈਂਟ ਚੱਲਦੀ ਉਹ ਚੁਕਲਾਉਂਦਾ ਹੈ ਔਰ ਜਾ ਕੇ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ ਹੈ। ਐਸੇ ਲੋਕਾਂ ਨੂੰ ਅਗਰ ਤੁਸੀਂ ਆਪਣੀ ਮੂਵਮੈਂਟ ਦਿਓਗੇ ਜਿਹਦਾ ਇੱਕੋ ਇੱਕ ਤਾਲੁਕ ਹੈ ਕਿ ਉਹਨੇ ਸਿਰਫ ਆਪਣੀਆਂ ਰੋਟੀਆਂ ਸਿੱਕਣੀਆਂ ਨੇ ਔਰ ਬਾਕੀ ਸਾਰਿਆਂ ਨੂੰ ਗੁੰਮਰਾਹ ਕਰਨਾ ਹੈ ਤੇ ਕਿਸ ਤਰ੍ਹਾਂ ਚੱਲੇਗਾ? ਕੀ ਸਾਡੇ ਜਿਹੜੇ ਲੀਡਰ ਨੇ ਕਿਸਾਨ ਯੂਨੀਅਨਾਂ ਦੇ ਕੀ ਉਹ ਸਿਆਣੇ ਨਹੀਂ? ਪੁੱਲਰ ਸਾਹਿਬ ਤੁਸੀਂ 40 ਲੋਕ ਸਿਆਣੇ ਨਹੀਂ ਹੈਗੇ ਫਿਰ ਜੁਗਿੰਦਰ ਯਾਦਵ ਨੂੰ ਦੇ ਦਿਓ ਤੁਸੀਂ ਇੱਕ ਕਮਾਂਡ। ਪੁੱਲਰ ਸਾਹਿਬ ਤੁਸੀਂ ਜੁਗਿੰਦਰ ਯਾਦਵ ਦੀ ਗੱਲ, ਮੈਂ ਕਲੇਅਰ ਸਾਹਿਬ ਦੀ ਗੱਲ ਕਰਨੀ ਚਾਹੁੰਦਾ ਹੈ ਵੀ ਸਾਲ ਤੋਂ ਪਹਿਲਾਂ ਤੁਸੀਂ ਉਹ ਕਹਿੰਦੇ ਸੀਗੇ ਮੋਦੀ ਸਾਹਿਬ ਦੀ ਸਰਕਾਰ ਨੇ ਗਡਕਰੀ ਜੀ ਨੇ ਪੰਜਾਬ ਦੇ ਸੜਕਾਂ ਦਾ ਜਾਲ ਵਿਛਾਤਾ, ਉਹਨਾਂ ਦੇ ਨਾਲ ਅਸੀਂ ਜਾਲ ਵਿਛਾ ਕੇ ਰੱਖਤਾ ਜੀ, ਕੈਪਟਨ ਸਾਹਿਬ ਨੇ ਕੁਛ ਕੀਤਾ ਨਹੀਂ। ਤੁਸੀਂ ਉਹ ਕਹਿੰਦੇ ਸੀ ਕੋਰੀਡੋਰ ਖੋਲਤਾ ਜੀ, ਤੁਸੀਂ ਉਹ ਕਹਿੰਦੇ ਸੀਗੇ ਵੀ 84 ਵਾਲੇ ਕਤਲੇਆਮ ਸੀਗਾ ਉਹ ਸਜ਼ਾ ਦਿੱਤੀ ਜੀ, ਹੋਰ ਬਹੁਤ ਸਾਰੀਆਂ ਚੀਜ਼ਾਂ ਸੀ ਜਿਹਦੇ ਉੱਤੇ ਤੁਸੀਂ ਦਾਅਵੇ ਠੋਕਦੇ ਸੀਗੇ। ਤੁਹਾਡੇ ਜਿਹੜੇ ਨੇਤਾ ਨੇ ਸੁਖਬੀਰ ਬਾਦਲ ਹੋਰਾਂ ਦੀ ਧਰਮ ਪਤਨੀ ਉਹਦੇ ਬਾਰ ਬਾਰ ਕਹਿੰਦੇ ਸੀ ਅਸੀਂ ਸਰਕਾਰ ਨਾਲ ਮਿਲ ਕੇ ਦੇਖੋ ਜਗ੍ਹਾ ਜਗ੍ਹਾ ਤੇ ਜਿਹੜੇ ਹੈਗੇ ਪਲਾਂਟ ਲਵਾਤੇ, ਅਸੀਂ ਫੂਡ ਪ੍ਰੋਸੈਸਿੰਗ ਯੂਨਿਟ ਲਵਾਤੇ ਅਸੀਂ। ਅੱਜ ਤੁਸੀਂ ਇਹ 6 ਮਹੀਨਿਆਂ ਤੋਂ ਤੁਹਾਡੀ ਬੋਲੀ ਚੇਂਜ ਹੋ ਗਈ ਕਿਉਂਕਿ ਸਰਕਾਰ ਤੋਂ ਬਾਹਰ ਹੋ ਗਏ ਤੁਸੀਂ। ਠੀਕ ਠੀਕ ਜਦੋਂ ਸਰਕਾਰ ਦਾ ਨਿਗ ਮਾਣ ਰਹੇ ਸੀਗੇ ਉਦੋਂ ਤੁਹਾਡੇ ਕੋਲ ਬਹੁਤ ਸਾਰੀਆਂ ਚੀਜ਼ਾਂ ਜਿਹੜੇ ਉਪਲਬਧੀਆਂ ਸੀ ਜਿਹੜੀਆਂ ਤੁਸੀਂ ਸੁਣਾਉਂਦੇ ਸੀਗੇ ਕਿ ਭਾਰਤੀ ਜਨਤਾ ਪਾਰਟੀ ਦੇ ਭਾਈਵਾਲ ਹੋ ਕੇ ਅਸੀਂ ਪੰਜਾਬ ਦੇ ਹੜ ਲਿਆ ਤਾਂ ਹਰ ਚੀਜ਼ ਦਾ। ਪੁੱਲਰ ਸਾਹਿਬ ਕਲੇਰ ਸਾਹਿਬ ਜਿਹੜੀਆਂ ਕੀਤੀਆਂ ਹੋਈਆਂ ਨੇ ਉਹਨਾਂ ਨੂੰ ਵੀ ਯਾਦ ਰੱਖੋ ਤੁਸੀਂ, ਇੰਨੇ ਵੀ ਵਿਰੋਧੀ ਨਹੀਂ ਹੋ ਜਾਣਾ ਚਾਹੀਦਾ ਕਿ ਤੁਸੀਂ ਬਿਲਕੁਲ ਭੁੱਲ ਜਾਓ ਸਾਰੀਆਂ ਚੀਜ਼ਾਂ ਜਿਹੜੀਆਂ ਸਰਕਾਰ ਨੇ ਕਰਕੇ ਦਿੱਤੀਆਂ ਤੁਹਾਨੂੰ। ਰਾਮਦੇਵ ਦੇ ਅੰਦੋਲਨ ਦੇ ਵਿੱਚ ਤੇ ਅੰਨਾ ਹਜ਼ਾਰੇ ਅੰਦੋਲਨ ਦੇ ਵਿੱਚ ਅੰਦੋਲਨ ਜੀਵੀ ਕੌਣ ਸਨ ਸਰ? ਦੇਖੋ ਅੰਦੋਲਨ ਦੇ ਵਿੱਚ ਬਹੁਤ ਸਾਰੇ ਲੋਕ ਸ਼ਾਮਿਲ ਹੋਏ, ਜੋਗਿੰਦਰ ਯਾਦਵ ਵੀ ਉਸੇ ਅੰਦੋਲਨ ਦੇ ਵਿੱਚ ਸੀ ਉਦੋਂ, ਔਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਜਿਸ ਤਰੀਕੇ ਨਾਲ ਇਹਨੂੰ ਕੱਢਿਆ, ਕਿਉਂ ਕੱਢਿਆ? ਕਿਉਂਕਿ ਹਰ ਚੀਜ਼ ਨੂੰ ਆਪਣੇ ਕੋਲ ਕੈਪਚਰ ਕਰਨ ਦੀ ਕੋਸ਼ਿਸ਼ ਕਰਦਾ ਸੀ ਔਰ ਹਰ ਜਗ੍ਹਾ ਤੇ ਹਰ ਸਟੇਜ ਦੇ ਉੱਤੇ ਜਿਹੜਾ ਵੀ ਅੰਦੋਲਨ ਚੱਲਿਆ ਪਿਛਲੇ 6 ਸਾਲਾਂ ਤੋਂ ਜਾਂ 7 ਸਾਲਾਂ ਤੋਂ ਹਰ ਜਗ੍ਹਾ ਤੇ ਜੋਗਿੰਦਰ ਯਾਦਵ ਉੱਥੇ ਨਜ਼ਰ ਆਉਂਦਾ ਹੈ। ਸਰ ਪੁੱਲਰ ਸਾਹਿਬ ਸੰਘ ਦਾ ਕੋਈ ਕਾਰਕੁਨ ਰਾਮਦੇਵ ਦੇ ਅੰਦੋਲਨ ਵਿੱਚ ਅੰਨਾ ਹਜ਼ਾਰੇ ਅੰਦੋਲਨ ਵਿੱਚ ਸ਼ਾਮਲ ਸੀ ਜਾਂ ਨਹੀਂ? ਦੇਖੋ ਜਿਹੜਾ ਰਾਮਦੇਵ ਦਾ ਜਾਂ ਅੰਨਾ ਹਜ਼ਾਰੇ ਦਾ ਅੰਦੋਲਨ ਸੀਗਾ, ਸ਼ਾਇਦ ਤੁਹਾਨੂੰ ਪਤਾ ਹੋਊਗਾ ਕਿ ਟ੍ਰਾਈ ਸਿਟੀ ਦੇ ਵਿੱਚ ਮੈਂ ਇੰਚਾਰਜ ਸੀਗਾ, ਅਸੀਂ ਚਲਾਇਆ ਅੰਦੋਲਨ, ਚਾਹੇ ਤੁਸੀਂ ਅੱਜ ਨੂੰ ਬੀਜੇਪੀ ਨਾਲ ਜੋੜ ਕੇ ਦੇਖ ਲਓ, ਚਾਹੇ ਜਿਹਦਾ ਮਰਜ਼ੀ ਜੋੜ ਕੇ ਦੇਖ ਲਓ, ਅਗਰ ਕਿਤੇ ਵੀ ਕੋਈ ਜਨਤਾ ਵਿਰੋਧੀ ਕੋਈ ਗੱਲ ਹੈਗੀ ਹੈ, ਅੱਜ ਵੀ ਮੈਂ ਬੋਲ ਰਿਹਾ ਅਸੀਂ ਸਰਕਾਰ ਦੇ ਖਿਲਾਫ਼ ਵੀ ਬੋਲਦੇ ਸੀ, ਸਰਕਾਰ ਸਾਡੀ ਗਲਤੀ ਕਰਦੀ ਹੈ, ਇਹਦਾ ਮਤਲਬ ਨਹੀਂ ਅਸੀਂ ਸਰਕਾਰ ਦੇ ਬਿਲਕੁਲ ਇੱਕੋ ਪਿੱਠੂ ਬਣ ਕੇ ਚੱਲੀ ਜਾਣਾ ਹੈ, ਅਸੀਂ ਸਰਕਾਰ ਦੇ ਖਿਲਾਫ਼ ਵੀ। ਸਰ ਉਹ ਅੰਦੋਲਨ ਜੀਵੀ ਸੀ ਜਾਂ ਨਹੀਂ? ਪੁੱਲਰ ਸਾਹਿਬ ਉਹ ਅੰਦੋਲਨ ਜੀਵੀ ਸੀ ਜਾਂ ਨਹੀਂ? ਅੰਦੋਲਨ ਸੀ ਉਹ, ਅੰਦੋਲਨ ਜੀਵੀ ਸੀ ਜੋ ਪ੍ਰਧਾਨ ਮੰਤਰੀ ਸਾਹਿਬ ਨੇ ਸ਼ਬਦ ਵਰਤਿਆ, ਅੰਦੋਲਨ ਜੀਵੀ ਸੀ ਉਹ ਲੋਕ ਜਿਹੜੇ ਉਸ ਅੰਦੋਲਨ ਵਿੱਚ ਸ਼ਾਮਲ ਸੀ? ਦੇਖੋ ਤੁਹਾਡੀ ਗੱਲ ਨਹੀਂ ਸਮਝ ਲੱਗ ਰਹੀ, ਕੀ ਦੁਬਾਰਾ ਬੋਲੇ ਤੁਸੀਂ? ਸਰ ਰਾਮਦੇਵ ਤੇ ਅੰਨਾ ਹਜ਼ਾਰੇ ਅੰਦੋਲਨ ਵਿੱਚ ਜਿਹੜੇ ਲੋਕ ਸ਼ਾਮਲ ਸੀ ਉਹ ਅੰਦੋਲਨ ਜੀਵੀ ਹੋਏ? ਕੌਣ ਹੋਏ ਉਹ? ਦੇਖੋ ਜਿਹੜਾ ਅੰਦੋਲਨ ਹੈ ਉਹ ਇਕੱਲੇ ਬੰਦੇ ਨਾਲ ਨਹੀਂ ਚੱਲਦਾ ਹੈਗਾ, ਜਨਤਾ ਨਾਲ ਹੀ ਚੱਲਦਾ। ਠੀਕ ਠੀਕ ਹੈ ਸਰ, ਪ੍ਰਧਾਨ ਮੰਤਰੀ ਸਾਹਿਬ ਨੇ ਜਿਹੜੀ ਗੱਲ ਕਹੀ ਉਹ ਆਪਣੀ ਗੱਲ ਕਹੀ ਹੋਗੀ, ਮੈਂ ਤਾਂ ਭਾਰਤੀ ਕਿਸਾਨ ਸੰਘ ਦੇ ਤੌਰ ਤੇ ਕਹਿੰਦਾ ਕਿ ਅਸੀਂ ਅੰਦੋਲਨ ਨਹੀਂ ਕਰ ਰਹੇ, ਅਸੀਂ ਅੰਦੋਲਨ ਕਰ ਰਹੇ ਹਾਂ, ਅਸੀਂ ਅੰਦੋਲਨ ਦੇ ਪਾਰਟ ਹਾਂ ਅਸੀਂ। ਠੀਕ ਹੈ ਸਰ, ਮੈਂ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਿਹਾ ਸਰ, ਇੱਕ ਛੋਟਾ ਬ੍ਰੇਕ ਲੈ ਲਈਏ। ਰਾਮਦੇਵ ਤੇ ਅੰਨਾ ਹਜ਼ਾਰੇ ਅੰਦੋਲਨ ਦਾ ਨਾ ਜ਼ਿਕਰ ਕੀਤਾ, ਟ੍ਰਾਈ ਸਿਟੀ ਵਿੱਚ ਇਹਨਾਂ ਨੇ ਕੰਮ ਕੀਤਾ ਸੀ, ਅੰਦੋਲਨ ਕਵਰ ਕੀਤੇ ਹੋਏ ਆ। ਅੰਦੋਲਨ ਜੀ ਵੀ ਕੌਣ ਹੁੰਦੇ ਆ ਸਵਾਲ ਆ, ਵੱਖਰਾ ਹੋ ਸਕਦਾ, ਪਰ ਸਿਆਸਤ ਹੈ ਜਿਹੜੀ ਖੇਤੀ ਕਾਨੂੰਨਾਂ ਦੀ ਗੱਲ ਕਰਦੀ ਪਈ ਹੈ, ਸਾਨੂੰ ਉਹ ਸਵਾਲ ਕਰਨਾ ਚਾਹੀਦਾ। ਖੇਤੀ ਕਾਨੂੰਨਾਂ ਦੀ ਗੱਲ ਨਹੀਂ ਹੋ ਰਹੀ, ਧਰਮ ਦੀ ਗੱਲ ਹੋ ਰਹੀ ਹੈ, ਅੰਦੋਲਨ ਜੀਵੀਆਂ ਦੀ ਗੱਲ ਹੋ ਰਹੀ ਹੈ, ਵਿਰੋਧੀਆਂ ਦੀ ਗੱਲ ਹੋ ਰਹੀ ਹੈ, ਪੰਜਾਬ ਵਿੱਚ ਕਿਹੜੇ ਕਾਨੂੰਨ ਆ ਉਹਨਾਂ ਦੀ ਗੱਲ ਹੋ ਰਹੀ ਹੈ, ਪਰ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਬਾਰੇ ਕਿਹੜੀ ਗੱਲ ਹੋ ਰਹੀ ਹੈ? ਵਾਪਸ ਆ ਕੇ ਪੁੱਛੂੰਗਾ ਜੀ। ਕਿਸਾਨ ਅੰਦੋਲਨ ਅਤੇ ਦੇਸ਼ ਦੀ ਰਾਜਨੀਤੀ ਕਿਹੜੇ ਰਾਹ 'ਤੇ ਚੱਲ ਰਹੀ ਹੈ? ਮਿਸਟਰ ਕਲੇਅਰ, ਤੁਹਾਨੂੰ ਇਉਂ ਲੱਗਦਾ ਕਿ ਇਹ ਅੰਦੋਲਨ ਨੂੰ ਧਰਮ ਦਾ ਜਿਹੜਾ ਸਾਰਾ ਪਰਛਾਵਾਂ ਚੜ੍ਹਾ ਕੇ ਅੰਦੋਲਨ ਜਿਹੜਾ ਅਸਲ ਵਿੱਚ ਜਿਹੜਾ ਮੁੱਦਾ ਹੈਗਾ ਉਸ ਤੋਂ ਭਟਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਨਹੀਂ, ਬਿਲਕੁਲ ਇਹਦੇ 'ਚ ਕੋਈ ਸ਼ੱਕ ਨਹੀਂ ਜੀ ਕਿ ਜਦੋਂ ਇੱਕ ਅੰਦੋਲਨ ਬਹੁਤ ਵੱਡਾ ਹੋ ਜਾਂਦਾ, ਦੇਸ਼ ਦੀ ਏਜੰਸੀਆਂ ਦਾ ਲਗਾਤਾਰ ਇਸ ਤਰੀਕੇ ਨਾਲ ਕੰਮ ਕਰਦੀਆਂ ਨੇ ਕਿ ਇਹਨੂੰ ਕਿਸੇ ਤਰੀਕੇ ਟਾਰਪੀਡੋ ਕੀਤਾ ਜਾਵੇ, ਔਰ ਜਨਵਰੀ ਦੀ ਘਟਨਾ ਜਿਸ ਤਰੀਕੇ ਦੇ ਨਾਲ ਕਰਵਾਈ ਗਈ ਔਰ ਫ੍ਰੀ ਐਕਸੈਸ ਦਿੱਤਾ ਗਿਆ ਉੱਥੇ, ਔਰ ਉਸ ਤੋਂ ਸਾਫ਼ ਜ਼ਾਹਰ ਹੈ ਕਿ ਇਹਨੂੰ ਇੱਕ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਨਿਸ਼ਾਨ ਸਾਹਿਬ ਨੂੰ ਵੀ ਇੱਕ ਦੂਜੇ ਝੰਡੇ ਦੇ ਤਰ੍ਹਾਂ ਪ੍ਰੋਜੈਕਟ ਕਰਨਾ ਵੀ ਦੇਸ਼ ਦੀ ਏਜੰਸੀਆਂ ਦਾ ਮਾੜੇ ਤੱਤਵਾਂ ਦਾ ਹੀ ਕੰਮ ਸੀਗਾ। ਔਰ ਦੂਜੇ ਪਾਸੇ ਭੁੱਲਰ ਸਾਹਿਬ ਅੱਜ ਬੜੇ ਜੋਸ਼ ਖਰੋਸ਼ ਨਾਲ ਕਹਿ ਰਹੇ ਨੇ, ਵਾਜਪਾਈ ਸਾਹਿਬ ਦੀ ਤਾਂ ਮੈਂ ਭੁੱਲਰ ਸਾਹਿਬ ਕਹੂੰਗਾ ਗੱਲ ਹੀ ਨਾ ਕਰੋ, ਵਾਜਪਾਈ ਸਾਹਿਬ ਤੱਕ ਤਾਂ ਬੀਜੇਪੀ 'ਚ ਸਭ ਕੁਝ ਠੀਕ ਸੀ, ਇਹ ਤਾਂ ਜਦੋਂ ਤੋਂ ਮੋਦੀ ਸਾਹਿਬ ਅਮਿਤ ਸ਼ਾਹ ਆਏ ਨੇ ਤੇ ਜਿਹੜੀ ਅੱਜ ਤੁਸੀਂ ਗੱਲਾਂ ਕਰ ਰਹੇ ਹੋ ਕਿ ਨਿੱਘ ਮਾਣਿਆ, ਤੁਹਾਨੂੰ ਯਾਦ ਹੋਊ 2 MP ਹੁੰਦੇ ਸੀ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਤੁਰੇ ਸੀ ਔਰ ਪੰਜਾਬ ਦੇ ਵਿੱਚ ਜਿੰਨਾ ਸੱਤਾ ਦਾ ਨਿੱਘ ਮਾਣਿਆ ਉਹਨਾਂ ਦੀ ਉਂਗਲੀ ਫੜ ਕੇ ਮਾਣਿਆ। ਸੋ ਉਹ ਗੱਲਾਂ ਦੇ ਵਿੱਚ ਆਪਾਂ ਨਾ ਜਾਈਏ, ਡਿਬੇਟ ਡਿਟੇਲ ਹੋ ਜੂਗੀ।
ਸੋ ਦੂਸਰੇ ਪਾਸੇ ਮੈਂ ਜਿੱਥੇ ਅੱਜ ਦੁਬਾਰਾ ਕਹਿਣਾ ਕਿ ਠੀਕ ਹੈ ਪੰਜਾਬ ਦੇ ਵਿੱਚ ਭਾਈਵਾਲ ਸੀਗੇ ਕੰਮ ਹੋਏ ਪਰ ਜਦੋਂ ਅੱਜ ਕਿਸਾਨੀ ਮੁੱਦੇ ਦੀ ਗੱਲ ਆ ਗਈ ਤੁਸੀਂ ਆਪ ਕਿਸਾਨ ਹੋ 200 ਤੋਂ ਵੱਧ ਮੌਤਾਂ ਹੋ ਗਈਆਂ ਕੀ ਪ੍ਰਧਾਨ ਮੰਤਰੀ ਜਿਹੜੇ ਅੱਜ ਤੁਸੀਂ ਕਹਿੰਦੇ ਹੋ ਕਿ ਅਸੀਂ 1.5 ਮਹੀਨਾ ਕਾਨੂੰਨ ਹੋਲਡ ਕਰਨ ਨੂੰ ਤਿਆਰ ਹਾਂ ਤਾਂ ਅਸੀਂ ਤਾਂ ਸਿਲੈਕਟ ਕਮੇਟੀ ਨੂੰ ਭੇਜਣ ਨੂੰ ਹੀ ਕਹਿ ਰਹੇ ਸੀ ਉਦਣ ਹੀ ਗੱਲ ਸੁਣ ਲੈਣੀ ਚਾਹੀਦੀ ਸੀ ਸਿਲੈਕਟ ਕਮੇਟੀ ਨੂੰ ਭੇਜ ਦੇਣਾ ਚਾਹੀਦਾ ਸੀ ਸੋ ਇਹ ਗੱਲਾਂ ਅੱਜ ਆਪਾਂ ਬੈਠ ਕੇ ਉਹਨੇ ਕਰੀਏ ਕਿ ਨਿੱਕ ਮਾਣੇ ਆ ਨਹੀਂ ਮਾਣੇ ਆ ਨਿੱਕ ਬੀਜੇਪੀ ਨੇ ਵੀ ਪੰਜਾਬ 'ਚ ਉਨਾ ਹੀ ਮਾਣਿਆ ਸੋ ਉਹ ਗੱਲਾਂ ਦੇ ਉੱਤੇ ਨਾ ਜਾਈਏ ਪਰ ਯੈਸ ਇਸ ਅੰਦੋਲਨ ਨੂੰ ਖਰਾਬ ਕਰਨ ਲਈ ਲਗਾਤਾਰ ਇਹਨੂੰ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਵੱਡਾ ਹੀ ਇੰਨਾ ਹੋ ਚੁੱਕਿਆ ਕਿ ਮੈਨੂੰ ਲੱਗਦਾ ਹੁਣ ਇਹ ਸਾਰੀਆਂ ਗੱਲਾਂ ਤੋਂ ਉੱਤੇ ਉੱਠ ਗਿਆ ਪੰਜਾਬ ਦਾ ਲੱਗਿਆ ਹੋਇਆ ਬੂਟਾ ਅੱਜ ਦੇਸ਼ ਦੇ ਵਿੱਚ ਦਰਖਤ ਬਣ ਕੇ ਖੜ ਗਿਆ ਚੁਨਾਵੀ ਜੁਮਲਾ ਸੀ ਦੇਖੋ ਜਾਂ ਤਾਂ ਪਾਰਲੀਮੈਂਟ ਦੇ ਵਿੱਚ ਪ੍ਰਧਾਨ ਸਟੇਟਮੈਂਟ ਜਿਹੜੀ ਹੈ ਇਹ ਅਸ਼ੋਰੈਂਸ ਕਮੇਟੀ ਰਿਕਾਰਡ ਕਰ ਲਈ ਇਹ ਅਸ਼ੋਰੈਂਸ ਕਮੇਟੀ ਦਾ ਮੁੱਦਾ ਬਣ ਜੇ ਕਿਉਂਕਿ ਪਾਰਲੀਮੈਂਟ ਦੇ ਵਿੱਚ ਸਰਕਾਰ ਵੱਲੋਂ ਕੋਈ ਵੀ ਕਹੀ ਹੋਈ ਗੱਲ ਕੋਈ ਵੀ ਕੀਤਾ ਹੋਇਆ ਵਾਅਦਾ ਅਸ਼ੋਰੈਂਸ ਬਣ ਜਾਂਦਾ ਹੈ ਇਹਨੂੰ ਅਸ਼ੋਰੈਂਸ ਕਮੇਟੀ ਟੇਕ ਅਪ ਕਰ ਲੈ ਇਹਨੂੰ ਅਸ਼ੋਰੈਂਸ ਬਣਾ ਦੇ ਕਿ ਪ੍ਰਧਾਨ ਮੰਤਰੀ ਨੇ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਇਹ ਚੱਲਦਾ ਰਹੇਗਾ ਤੇ ਉਸ ਅਸ਼ੋਰੈਂਸ ਨੂੰ ਇੰਪਲੀਮੈਂਟ ਕਰਾਉਣ ਵਾਸਤੇ ਅਸ਼ੋਰੈਂਸ ਕਮੇਟੀ ਕੋਲੇ ਪਾਵਰ ਹੈ ਉਹ ਕਮੇਟੀ ਇਸ ਅਸ਼ੋਰੈਂਸ ਨੂੰ ਕਾਨੂੰਨ ਬਣਾ ਕੇ ਪਾਸੇ ਕਰ ਦੇ ਖਤਮ ਹੋ ਗਈ ਗੱਲ ਲੇਕਿਨ ਅਸ਼ੋਰੈਂਸ ਕਮੇਟੀ ਨੇ ਨਹੀਂ ਟੇਕ ਅਪ ਕਰਨਾ ਇਹ ਕਿਉਂਕਿ ਅਸ਼ੋਰੈਂਸ ਇੱਥੇ ਕੋਈ ਵੀ ਪਾਰਲੀਮੈਂਟ ਦਾ ਮੈਂਬਰ ਜਿਹੜੇ ਹੈ ਮੈਂ ਪੂਰੇ ਅਦਬ ਦੇ ਨਾਲ ਕਹਿ ਰਿਹਾਗਾ ਉਹਨਾਂ 'ਚ ਇੰਨੀ ਹਿੰਮਤ ਨਹੀਂ ਕਿ ਪ੍ਰਧਾਨ ਮੰਤਰੀ ਦੇ ਕਹੇ ਹੋਏ ਨਫਸ ਦੇ ਉੱਤੇ ਚਲੋ ਠੀਕ ਠੀਕ ਸਪੀਕਰ ਨੂੰ ਉਹਦੇ ਅਸ਼ੋਰੈਂਸ ਬਣਾ ਦੇ ਕੇਂਦਰ ਸਾਹਿਬ ਠੀਕ ਠੀਕ ਹੈ ਕੇਂਦਰ ਸਾਹਿਬ ਤੁਸੀਂ ਵੀ ਇਸ ਇਸ਼ੂ ਨੂੰ ਉਸ ਤਰੀਕੇ ਨਾਲ ਐਡਰੈਸ ਨਹੀਂ ਕਰ ਪਾ ਰਹੇ ਜਦੋਂ 6% ਤੋਂ 9% ਤੱਕ MSP ਮਿਲਦੀ ਹੋਵੇ ਜੋ ਪ੍ਰਧਾਨ ਮੰਤਰੀ ਸਾਹਿਬ ਜਾਂ ਖੇਤੀਬਾੜੀ ਮੰਤਰੀ ਸਦਨ ਵਿੱਚ ਇਹ ਕਹਿਣ ਮਿਲਦੀ ਸੀ ਮਿਲਦੀ ਹੈ ਮਿਲਦੀ ਰਹੇਗੀ ਸਰ ਫਿਰ MSP ਦਾ ਮਤਲਬ ਕੀ ਹੈ ਸਰ MSP ਦਾ ਮਤਲਬ ਸਰ ਸਾਰਿਆਂ ਨੂੰ ਸਮਝ ਆ ਰਿਹਾ ਨਾ MSP ਅਬਿਊਜ਼ਡ ਇਨ ਦਿਸ ਕੰਟਰੀ MSP ਦਾ ਮਤਲਬ ਹੁੰਦਾ ਹੈ ਕਿ ਜੇ ਨਹੀਂ ਵਿਕਦੀ ਤਾਂ ਸਰਕਾਰ ਖਰੀਦੇਗੀ ਇਹ ਜੇ ਸੁਪਰੀਮ ਕੋਰਟ ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਕੇਸ ਕਰਨ ਕਿ MSP ਦਾ ਸਾਡਾ ਕਿਉਂ ਨਹੀਂ ਖਰੀਦਿਆ ਜਾਂਦਾ ਸਰਕਾਰ ਵਿਲ ਹੈਵ ਟੂ ਪੇ ਦੀ ਕੰਪਨਸੇਸ਼ਨ ਬਿਕੋਜ਼ MSP ਮੀਨਸ ਦਾ ਗਵਰਨਮੈਂਟ ਵਿਲ ਹੈਵ ਟੂ ਪਰਚੇਜ਼ ਇਟਸ ਡਿਊਟੀ ਬਾਊਂਡ ਸਰ ਪੰਜਾਬ ਸਰ ਪੰਜਾਬ ਗਵਰਨਮੈਂਟ ਦੇ ਅਧਿਕਾਰ ਖੇਤਰ ਵਿੱਚ ਹੈਗਾ ਜੇ MSP ਨਹੀਂ ਮਿਲਦੀ ਤਾਂ ਪੰਜਾਬ ਗਵਰਨਮੈਂਟ ਉਸ ਕੇਸ ਨੂੰ ਕੇਂਦਰ ਸਰਕਾਰ ਕੋਲ ਟੇਕ ਅਪ ਕਰੇ ਜਾਂ ਕੇਂਦਰ ਸਰਕਾਰ ਵੱਲੋਂ ਕੋਈ ਇਹੋ ਜਿਹੀ ਕੰਪਨਸੇਸ਼ਨ ਵਾਲੀ ਪਾਲਿਸੀ ਹੈਗੀ ਆ ਜਿਹਨੂੰ ਪੰਜਾਬ ਸਰਕਾਰ ਅਵੇਅਰ ਕਰ ਸਕਦੀ ਸੀ ਕੇਂਦਰ ਸਰਕਾਰ ਨੇ ਇਹਦੇ ਵਿੱਚ 55,000 ਕਰੋੜ ਦਾ ਬਜਟ ਵੀ ਰੱਖਿਆ ਮੈਂ ਕਹਿਣ ਲੱਗਿਆ ਕੋਈ ਸੰਕੋਚ ਨਹੀਂ ਹੈ ਬੇਸ਼ੱਕ BJP ਦੀ ਸਰਕਾਰ ਹੈ ਕੇਂਦਰ ਸਰਕਾਰ ਬਾਉਂਡ ਟੂ ਪੇ ਕੰਪਨਸੇਸ਼ਨ ਬਿਟਵੀਨ ਦਾ ਅਵੇਲੇਬਲ ਪ੍ਰਾਈਸ ਐਂਡ ਦਾ ਮਾਰਕੀਟ MSP ਔਰ ਉਹਨਾਂ ਨੇ 55,000 ਕਰੋੜ ਦਾ ਬਜਟ ਰੱਖਿਆ ਤੁਸੀਂ ਸਰ ਅਵੇਲ ਕੀਤਾ ਕੁਝ ਪੰਜਾਬ ਸਰਕਾਰ ਨੇ ਅਵੇਲ ਕੀਤਾ ਸਰ ਕਲੇਮ ਨਹੀਂ ਕੀਤਾ ਹਾਂ ਠੀਕ ਹੈ ਹਰਜੀਤ ਭੁੱਲਰ ਜਦੋਂ ਇਹ ਕਿਹਾ ਜਾਵੇ ਕਿਸਾਨ ਅੰਦੋਲਨ ਦੇ ਵਿਚਾਲੇ ਪ੍ਰਧਾਨ ਮੰਤਰੀ ਸਾਹਿਬ ਇਹ ਕਹਿਣ ਵੀ ਕਿਉਂ ਹੋ ਰਿਹਾ ਕਿਸੇ ਨੇ ਨਹੀਂ ਦੱਸਿਆ ਸਰ ਇਹਦਾ ਮਤਲਬ ਕੀ ਹੈ ਹਰਜੀਤ ਭੁੱਲਰ ਸਾਹਿਬ ਇਹਦੇ ਮਤਲਬ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਅਸੀਂ ਆਵਾਜ਼ ਚੁੱਕੀ ਸੀ ਅਸੀਂ ਸਭ ਤੋਂ ਪਹਿਲਾਂ ਵਿਰੋਧ ਕੀਤਾ ਸੀ ਇਹਦੇ ਮਤਲਬ ਤੁਹਾਨੂੰ ਵੀ ਉਹ ਕਹਿ ਰਹੇ ਤੁਸੀਂ ਵੀ ਗੁੰਮਰਾ ਤੁਹਾਡੀ ਆਵਾਜ਼ ਨਹੀਂ ਆ ਰਹੀ ਭੁੱਲਰ ਸਾਹਿਬ ਮੇਰੇ ਕੋਲ ਅਨਮਿਊਟ ਕਰ ਲਓ ਹੈਲੋ ਹਾਂਜੀ ਬੋਲੋ ਹੁਣ ਆ ਰਹੀ ਹੈ ਹਾਂਜੀ ਹਾਂਜੀ ਬੋਲੋ ਬੋਲੋ ਦੇਖੋ ਅਸੀਂ ਦੁਬਾਰਾ ਫਿਰ ਜਿਹੜਾ ਹੈਗਾ ਥੋੜੇ ਦਿਨ ਪਹਿਲਾਂ ਦੁਬਾਰਾ ਫਿਰ ਇਸ ਨੂੰ ਰਿਪੀਟ ਕੀਤਾ ਹੈ ਕਿ ਜਿਹੜੀਆਂ ਅਮੈਂਡਮੈਂਟਸ ਨੇ ਔਰ ਅਸੀਂ 5 ਅਮੈਂਡਮੈਂਟਸ ਦੀ ਗੱਲ ਕੀਤੀ ਆ ਅਮੈਂਡਮੈਂਟਸ ਹੀ ਮੰਗੀਆਂ ਦੁਬਾਰਾ ਫਿਰ ਮੰਗੀਆਂ ਨੇ ਔਰ ਦੁਬਾਰਾ ਫਿਰ ਜਿਹੜਾ ਹੈਗਾ ਮਨ ਭਗਤ ਜੀ ਨੇ ਦੁਬਾਰਾ ਇਹਨਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਇਸ ਮਸਲੇ ਨੂੰ ਗੱਲਬਾਤ ਦੇ ਮਾਧਿਅਮ ਦੇ ਨਾਲ ਸੋਲਵ ਕਰੋ ਔਰ ਜਿਹੜੀ ਅਮੈਂਡਮੈਂਟ ਕਰਨ ਵਾਲੀ ਉਹਨੂੰ ਅਮੈਂਡਮੈਂਟ ਕਰਕੇ ਦੋ ਨਹੀਂ ਭੁੱਲਰ ਸਾਹਿਬ ਮੇਰਾ ਸਵਾਲ ਹੋਰ ਸੀ ਸਰ ਭੁੱਲਰ ਸਾਹਿਬ ਪ੍ਰਧਾਨ ਮੰਤਰੀ ਸਾਹਿਬ ਕਹਿ ਰਹੇ ਕਿਸਾਨ ਅੰਦੋਲਨ ਕਿਉਂ ਹੋ ਰਿਹਾ ਕਿਸੇ ਨੇ ਨਹੀਂ ਦੱਸਿਆ ਇਹ ਸਵਾਲ ਹੈ ਸਰ ਕਿਸਾਨ ਅੰਦੋਲਨ ਤੇ ਦੇਸ਼ ਦੀ ਰਾਜਨੀਤੀ ਕਿਹੜੇ ਰਾਹ ਤੇ ਚੱਲ ਰਹੀ ਹੈ ਮਾਲੀ ਸਾਹਿਬ ਇੱਕ ਚੀਜ਼ ਸਰ ਮੈਂ ਦੁਬਾਰਾ ਤੁਹਾਡੇ ਤੋਂ ਸਮਝਣਾ ਚਾਹ ਰਿਹਾ ਪਹਿਲਾਂ ਕਹਿੰਦੇ ਆ ਵੀ ਕਿਸਾਨ ਗੁੰਮਰਾਹ ਹੋ ਰਹੇ ਨੇ ਕੀਤੇ ਜਾ ਰਹੇ ਨੇ ਹੁਣ ਕਹਿੰਦੇ ਕਿ ਸਿੱਖਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਮਾਲੀ ਸਾਹਿਬ ਗੁੰਮਰਾਹ ਅਸਲ ਵਿੱਚ ਕੌਣ ਹੈ ਵਿਰੋਧੀ ਗੁੰਮਰਾਹ ਜਾਂ ਵਿਰੋਧੀ ਗੁੰਮਰਾਹ ਕਰ ਰਹੇ ਆ ਸਰਕਾਰ ਗੁੰਮਰਾਹ ਕਿਸਾਨ ਗੁੰਮਰਾਹ ਕੌਣ ਗੁੰਮਰਾਹ ਅਸਲ 'ਚ ਸ਼ਬਦਾਵਲੀ ਉਹ ਬੜੀ ਭਚਲਾਵੇ ਵਾਲੀ ਹੈ ਜੀ ਮੰਨ ਲਓ ਕਿਸਾਨ ਗੁੰਮਰਾਹ ਨੇ ਤੁਸੀਂ ਉਹਨਾਂ ਨੂੰ ਸਪਸ਼ਟ ਕਰ ਦਿਓ ਜੇ ਕੋਈ ਉਹਨਾਂ ਨੂੰ ਗੁੰਮਰਾਹ ਕਰ ਸਕਦਾ ਤੁਸੀਂ ਸਪਸ਼ਟ ਵੀ ਕਰ ਸਕਦੇ ਹੋ ਨਾ ਜੀ
ਤੁਸੀਂ ਕਸ਼ਮੀਰ ਬਾਰੇ ਫੈਸਲਾ ਕਰਦੇ ਹੋ, ਤੁਸੀਂ ਕਹਿੰਦੇ ਹੋ ਕਸ਼ਮੀਰੀ ਗਮਰਾਹ ਉਹਨਾਂ ਨੂੰ ਪਤਾ ਨਹੀਂ ਅਸਲ 'ਚ। ਤੁਸੀਂ ਜਿਹੜਾ ਫੈਸਲਾ ਕਰਦੇ ਹੋ ਕਹਿੰਦੇ ਹੋ ਸਾਨੂੰ ਪਤਾ ਜੀ, ਅਸਲ 'ਚ ਇਹਨੂੰ ਲੋਕ ਸਮਝ ਨਹੀਂ ਰਹੇ। ਅਸਲ ਗੱਲ ਇਹ ਆ ਵੀ ਜਿਹੜੇ ਜਿਹੜੇ ਪੇਜ ਤੇ ਭਾਰਤੀ ਜਨਤਾ ਪਾਰਟੀ ਚੱਲ ਰਹੀ ਆ, ਕਾਂਗਰਸ ਵੀ ਚੱਲਦੀ ਰਹੀ ਆ ਉਸ ਰਾਹ ਤੇ, ਉਹਦਾ ਤਰੀਕਾਕਾਰ ਸਿਸਟਮ ਹੋਰ ਸੀ। ਇਹ ਜਿਹੜੇ ਹਿਸਾਬ ਨਾਲ ਚੱਲ ਰਿਹਾ ਇਹ ਲੋਕਾਂ ਨੂੰ ਨਾਲ ਨਹੀਂ ਲੈ ਰਹੇ, ਲੋਕ ਨਹੀਂ ਸਮਝ ਰਹੇ। ਇਸ ਕਰਕੇ ਇਹਨਾਂ ਨੇ ਇੱਕ ਨਵਾਂ ਜੁਮਲਾ ਲਿਆਂਦਾ, ਲੋਕ ਗੁੰਮਰਾਹ ਹੋ ਗਏ ਜੀ। ਤੁਹਾਨੂੰ ਕਿੱਥੋਂ ਸਿੱਧੀ ਅਕਲ ਆ ਗਈ ਜੀ? ਹੁਣ ਤੁਸੀਂ ਮੈਨੂੰ ਇਹ ਦੱਸੋ, ਪ੍ਰਧਾਨ ਮੰਤਰੀ ਨੇ ਤਿੰਨ ਗੱਲਾਂ ਬਹੁਤ ਸਪਸ਼ਟ ਕਰਤੀਆਂ, ਸਾਰੀ ਆਪੋਜੀਸ਼ਨ ਤੇ ਅਸੀਂ ਇੱਕ ਪੇਜ ਤੇ ਹਾਂ, ਇਹਨਾਂ ਨੇ ਵੀ ਉਹੀ ਏਜੰਡਾ। ਇਹ ਹੁਣ ਕਿਸਾਨ ਅੰਦੋਲਨ ਤੋਂ ਫਾਇਦਾ ਲੈਣਾ ਚਾਹੁੰਦੇ ਆ। ਇਹ ਬਿੱਲ 'ਚ ਸੋਧਾਂ ਬਾਰੇ ਬੋਲਿਆ, ਬਿੱਲ ਦੇ ਉਦੇਸ਼ ਬਾਰੇ ਨਹੀਂ ਕੁਛ ਬੋਲੇ, ਨੰਬਰ ਇੱਕ। ਨੰਬਰ ਦੋ, ਸਾਨੂੰ ਕਿਸਾਨ ਅੰਦੋਲਨ ਦੇ ਨਾਲ ਚੱਲਦੇ ਰਹਿਣਾ ਪਊਗਾ, ਕੋਈ ਸਮਝੌਤਾ ਨਹੀਂ, ਅੰਦੋਲਨ ਦੇ ਖਿਲਾਫ ਲੜਾਈ ਲੜਨੀ ਪਊ। ਨੰਬਰ ਤਿੰਨ, ਸਿੱਖਾਂ ਨੂੰ ਇਸ ਅੰਦੋਲਨ ਤੋਂ ਬਾਹਰ ਹੋ ਜਾਣਾ ਚਾਹੀਦਾ, ਨਹੀਂ ਉਹਨਾਂ ਦਾ ਨੁਕਸਾਨ ਹੋ ਸਕਦਾ। ਖੱਬੇ ਪੱਖੀ ਨੇ ਜਿਹੜੇ ਉਹ ਸਾਡੇ ਨਿਸ਼ਾਨੇ ਤੇ ਨੇ, ਅੰਦੋਲਨ ਹੱਕ ਆ, ਪਰ ਅਸੀਂ ਕਿਸੇ ਨੂੰ ਅੰਦੋਲਨ ਕਰਨ ਨਹੀਂ ਦੇਣਾ, ਅਸੀਂ ਅੰਦੋਲਨ ਜੀਵੀ ਆ ਜਿਹੜੇ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਨਾ। ਨੰਬਰ ਚਾਰ, ਜਿਹੜੀ ਐਫ ਡੀ ਆਈ ਆ, ਫੋਰਨ ਡਿਸਟ੍ਰਕਟਿਵ ਆਈਡੀਓਲੋਜੀ, ਵਿਦੇਸ਼ਾਂ ਦੇ ਵਿੱਚੋਂ ਜਿਹੜੀ ਢਾਹੂ ਵਿਚਾਰਧਾਰਾ, ਉਹ ਤੋਂ ਸਾਨੂੰ ਸੁਚੇਤ ਰਹਿਣਾ ਚਾਹੀਦਾ। ਤੇ ਉਹਨਾਂ ਨੇ ਬੜੇ ਹਾਸੇ ਨਾਲ ਕਿਹਾ ਸਾਰਿਆਂ ਨੂੰ, ਕਹਿੰਦੇ ਚਾਹੇ ਤੁਹਾਡੀ ਕੇਂਦਰ ਸਰਕਾਰ ਨਹੀਂ, ਤੁਹਾਡੇ ਵਿੱਚ ਰਾਜ ਸਰਕਾਰਾਂ ਨੇ, ਇਹ ਸਾਰੇ ਅੰਸਰ ਤੁਹਾਨੂੰ ਵੀ ਤੰਗ ਕਰਦੇ ਨੇ। ਸੋ ਇੱਕ ਹਿਸਾਬ ਦੇ ਨਾਲ ਇੱਕ ਜਿਹੜਾ ਪੇਜ ਖਤਮ ਹੋ ਗਿਆ ਨਾ ਜੀ, ਹਾਫ ਖਤਮ ਹੋ ਗਿਆ ਅੰਦੋਲਨ ਦਾ, ਉਹਨਾਂ ਨੇ ਨਵੀਂ ਵੱਡੀ ਲੜਾਈ ਅੰਦੋਲਨ ਦੇ ਖਿਲਾਫ ਵਿੱਟਣ ਦਾ ਐਲਾਨ ਕਰਤਾ, ਜੋ ਮੈਂ ਸਮਝਿਆ ਜੀ। ਕੈਂਕਰਾ ਸਾਹਿਬ, ਤੁਸੀਂ ਸਹਿਮਤ ਹੋ ਮਾਲੀ ਸਾਹਿਬ ਐਡੇ ਵੱਡੇ ਪੁਆਇੰਟਸ ਗਿਣਾ ਗਏ ਆ? ਮੈਂ ਤੁਹਾਨੂੰ ਅੱਜ ਵੀ ਕਹਿਣਾ, ਇੰਡੀਆ ਅਗੇਂਸਟ ਕਰਪਸ਼ਨ ਦੀ ਜਿਹੜੀ ਮੂਵਮੈਂਟ ਹੈ ਉਹ ਇੱਕ ਪਾਰਟੀ ਕੱਢਣ ਦੀ ਸੀ, ਉਹ ਪਾਰਟੀ ਸਾਰੀ ਭਾਰਤ ਦੇ ਵਿੱਚ ਇਲੈਕਸ਼ਨ ਲੜੇ ਤੇ ਜਿਹੜੀਆਂ ਬੀਜੇਪੀ ਦੀਆਂ ਵੋਟਾਂ ਉਹ ਕੰਸੋਲੀਡੇਟ ਹੋਣ। ਇਹ ਕਿਸਾਨ ਅੰਦੋਲਨ ਦੇ ਵਿੱਚੋਂ ਇੱਕ ਪਾਰਟੀ ਨਿਕਲਣੀ ਹੈ, ਇਹ ਅਕਤੂਬਰ ਤੱਕ ਚੱਲੇ, ਅਗਲੇ 22 ਤੱਕ ਚੱਲੇ, ਇਹਦੇ ਚੋਂ ਇੱਕ ਪਾਰਟੀ ਕੱਢਣਗੇ, ਉਹ ਪਾਰਟੀ ਪਾਰਲੀਮੈਂਟ ਦੀਆਂ ਸਾਰੀਆਂ ਸੀਟਾਂ ਲੜੇਗੀ, ਉਹ ਵੋਟ ਸਪੋਇਲਰ ਦਾ ਰੋਲ ਅਦਾ ਕਰੇਗੀ ਤੇ ਇਹ ਬੀਜੇਪੀ ਦੁਆਰਾ ਆਪਦੀ ਸਰਕਾਰ ਬਣਾਏਗੀ। ਵਰਨਾ ਜਿੰਨੇ ਵੀ ਇੰਡੀਆ ਅਗੇਂਸਟ ਕਰਪਸ਼ਨ ਦੇ ਬੰਦੇ ਸੀ ਉਹ ਸਾਰੇ ਦੇ ਸਾਰੇ ਬੀਜੇਪੀ ਚਲੇ ਗਏ। ਕੀ ਕਰਪਸ਼ਨ ਖਤਮ ਹੋ ਗਈ? ਅੰਨਾ ਹਜ਼ਾਰੇ ਨੂੰ ਪੁੱਛੋ ਜਾ ਕੇ ਕੋਈ ਕਿ ਅੰਨਾ ਹਜ਼ਾਰੇ ਜੀ ਭਾਰਤ ਦੇ ਵਿੱਚ ਕਰਪਸ਼ਨ ਖਤਮ ਹੋ ਗਈ? ਜੇ ਨਹੀਂ ਖਤਮ ਹੋਈ ਤਾਂ ਤੁਹਾਡਾ ਅੰਦੋਲਨ ਕਿਉਂ ਖਤਮ ਹੋ ਗਿਆ ਫਿਰ? ਕਿੰਗਰਾ ਸਾਹਿਬ ਪੁੱਛੋ ਅੰਨਾ ਹਜ਼ਾਰੇ ਨੂੰ ਜਾ ਕੇ। ਕਿੰਗਰਾ ਸਾਹਿਬ, ਅੰਨਾ ਹਜ਼ਾਰੇ ਅੰਦੋਲਨ ਨਾਲ ਇਸ ਅੰਦੋਲਨ ਦੀ ਤੁਲਨਾ ਨਹੀਂ ਕੀਤੀ ਜਾ ਸਕਦੀ ਸਰ। ਮੈਂ ਸਰ ਉਹ ਅੰਦੋਲਨ ਵੀ ਕਵਰ ਕੀਤਾ ਹੋਇਆ ਸਰ, ਇਹ ਵੀ ਕਵਰ ਕਰ ਰਿਹਾ ਅੰਦੋਲਨ ਹੋ ਸਕਦਾ ਹੈ, ਲੇਕਿਨ ਬੀਜੇਪੀ ਦੀ ਸੋਚ ਇਹ ਹੈ ਕਿ ਇਸ ਅੰਦੋਲਨ ਚੋਂ ਪਾਰਟੀ ਕੱਢੀ ਜਾਵੇ ਜਿਹੜੀ 400 ਦੀਆਂ 400 ਸੀਟਾਂ ਲੜੇ, 500 ਦੀਆਂ ਪਾਰਲੀਮੈਂਟ ਦੀਆਂ, ਹਰ ਸਟੇਟ 'ਚ ਇਲੈਕਸ਼ਨ ਲੜੇ, ਤਾਂ ਕਿ ਜਿਹੜੀਆਂ ਵੋਟਾਂ ਟੁੱਟਣ ਕਿਸਾਨਾਂ ਦੀਆਂ ਜਿਹੜੀਆਂ ਇੱਕ ਪਾਸੇ ਪੈਂਦੀਆਂ ਹੈਗੀਆਂ ਉਹ ਬੀਜੇਪੀ ਨੂੰ ਪੈਣ, ਕਿਉਂਕਿ ਬਹੁਤੇ ਕਿਸਾਨ ਜਿਹੜੇ ਆ ਕਿਸੇ ਧਰਮ 'ਚ ਵਿਸ਼ਵਾਸ ਨਹੀਂ ਕਰਦੇ। ਕਿਸਾਨ ਦਾ ਇੱਕੋ ਧਰਮ ਹੁੰਦਾ ਕਿਸਾਨੀ, ਨਾ ਉਹ ਮੁਸਲਮਾਨ ਹੁੰਦਾ, ਨਾ ਕਿਸਾਨ ਸਿੱਖ ਵੀ ਹੁੰਦਾ, ਕਿਸਾਨ ਕ੍ਰਿਸਚਨ ਵੀ ਹੁੰਦਾ, ਕਿਸਾਨ ਹਿੰਦੂ ਵੀ ਹੁੰਦਾ। ਇਸ ਕਰਕੇ ਇਹ ਜਿਹੜਾ ਨਾ ਉਹਦੀ ਓਰੀਐਂਟੇਸ਼ਨ ਇਹ ਹੈ ਕਿ ਕਿਸੇ ਤਰੀਕੇ ਨਾਲ ਪਾਰਟੀ ਕੱਢੋ ਇਹਦੇ ਚੋਂ। ਠੀਕ ਹੈ ਕਿੰਗਰ ਸਾਹਿਬ, ਤੁਸੀਂ ਇਹ ਗੱਲ ਕਹਿ ਸਕਦੇ ਹੋ ਕਿ ਪਾਰਟੀ ਕੱਢੋ ਇਹ ਚੋਂ। ਅਰਸ਼ਦੀਪ ਸਿੰਘ ਕਲੇਰ, ਮੇਰਾ ਸਵਾਲ ਹੋਰ ਹੈ ਸਰ। ਕਿੰਗਰਾ ਸਾਹਿਬ ਜਿਹੜਾ ਤਰਕ ਦੇ ਰਿਹਾ, ਮੈਨੂੰ ਉਸ ਤਰਕ ਦੇ ਉੱਤੇ ਸਵਾਲ ਹੈ ਕਿ ਇਹ ਕਹਿੰਦੇ ਆ ਕਿਸਾਨਾਂ ਦੀਆਂ ਵੋਟਾਂ ਕੰਸੋਲੀਡੇਟ ਕਰਨ ਵਾਸਤੇ ਇੱਕ ਪਾਰਟੀ ਬਣਾਉਣ ਦੀ ਕੋਸ਼ਿਸ਼, ਸਰ ਪਾਰਟੀ ਬਣਾਉਣ ਲਈ ਖੇਤੀ ਕਾਨੂੰਨ ਲਿਆਉਣਾ ਜ਼ਰੂਰੀ ਸੀ? ਕਲੇਰ ਸਾਹਿਬ, ਉਹ ਤਾਂ ਵੈਸੇ ਹੀ ਬਣ ਸਕਦੀ ਸੀ। ਕਈ ਲੋਕ ਇਹੋ ਜਿਹੇ ਹੈਗੇ ਆ ਕਿਸਾਨ ਜਥੇਬੰਦੀਆਂ ਵਿੱਚ ਜਿਹੜੇ ਕਈ ਪਾਰਟੀਆਂ ਨਾਲ ਜੁੜੇ ਹੋਏ ਆ। ਕਲੇਰ ਸਾਹਿਬ, ਤੁਹਾਡੀ ਪਾਰਟੀ ਨਾਲ ਵੀ ਕਈ ਲੋਕ ਜੁੜੇ ਹੋ ਸਕਦੇ ਆ, ਇਹਨਾਂ ਦੀ ਪਾਰਟੀ ਨਾਲ ਵੀ ਜੁੜੇ ਆ, ਬੀਜੇਪੀ ਨਾਲ ਵੀ ਜੁੜੇ ਹੋਏ ਆ। ਕੇਪੀ ਜੀ, ਮੈਂ ਨਾ ਕਿੰਗਰਾ ਸਾਹਿਬ ਦੀ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ, ਕਿਉਂਕਿ ਜਿਹੜਾ ਇਹ ਅੰਦੋਲਨ ਹੈ ਇਹ ਸੈਂਟੀਮੈਂਟ ਦਾ ਅੰਦੋਲਨ ਹੈ, ਔਰ ਇਹਦੇ 'ਚ ਮੈਂ ਇੱਕ ਗੱਲ ਬੜੀ ਸਪਸ਼ਟ ਕਰ ਦਿੰਦਾ ਕਿ ਇਹਦਾ ਆਗੂ ਕੋਈ ਮਰਜ਼ੀ ਹੋਵੇ, ਇਹਨੂੰ ਚਲਾਵੇ ਕੋਈ ਮਰਜ਼ੀ, ਪਰ ਇਹਦੇ ਫੈਸਲੇ ਲੋਕਾਂ ਮੁਤਾਬਕ ਹੀ ਹੋ ਰਹੇ ਨੇ, ਜਿੱਧਰ ਨੂੰ ਜਨ ਭਾਵਨਾ ਹੈ। ਕੋਈ ਵੀ ਆਗੂ ਜਨ ਭਾਵਨਾ ਤੋਂ ਬਾਹਰ 1% ਵੀ ਨਹੀਂ ਜਾ ਸਕਦਾ। ਤੋ ਅੱਜ ਆਪਾਂ ਇਹ ਗੱਲ ਕਹੀਏ ਕਿ ਕੋਈ ਆਗੂ ਇਹਦੇ ਤੋਂ ਨਿਕਲੂਗਾ, ਉਹ ਸਾਰੀਆਂ ਵੋਟਾਂ ਲੈ ਜੂਗਾ, ਇਹ ਉਸ ਅੰਦੋਲਨ ਦੀ ਸਥਿਤੀ ਨਹੀਂ ਹੈਗੀ, ਕਿਉਂਕਿ ਉਰੇ ਲੋਕ ਸੈਂਟੀਮੈਂਟ ਨਾਲ ਤੁਰੇ ਨੇ। ਤੁਸੀਂ ਇੱਕ ਦੇਖੋਗੇ, ਇੰਨੀ ਖੂਬਸੂਰਤੀ ਹੈ ਕਿ ਇੱਕੇ ਟਰਾਲੀ 'ਚ ਵੱਖ ਵੱਖ ਪਾਰਟੀਆਂ ਦੇ ਲੋਕ ਬੈਠੇ ਨੇ, ਅੱਡ ਅੱਡ ਵਿਚਾਰਧਾਰਾ ਦੇ ਲੋਕ ਬੈਠੇ ਨੇ, ਕਾਮਨ ਏਜੰਡਾ ਇੱਕੋ ਹੈ, ਖੇਤੀ ਕਾਨੂੰਨ ਰੱਦ ਕਰਾਉਣੇ ਨੇ। ਸੋ ਜਦੋਂ ਇਸ ਲੈਵਲ ਦਾ ਸੈਂਟੀਮੈਂਟ ਹੋ ਜੇ, ਉਹਨਾਂ ਨੂੰ ਕੋਈ ਗੁੰਮਰਾਹ ਕਰਕੇ ਲੈ ਜੂਗਾ ਜਾਂ ਉਹਨਾਂ ਨੂੰ ਕੋਈ ਵੋਟ ਬੈਂਕ ਬਣਾ ਲੂਗਾ, ਤਾਂ ਮੈਨੂੰ ਨਹੀਂ ਲੱਗਦਾ, ਕਿਉਂਕਿ ਇਸ ਅੰਦੋਲਨ ਦਾ ਇੱਕੋ ਹੀ ਐਂਡ ਹੋਊਗਾ ਜਿੱਦਣ ਇਹ ਕਾਨੂੰਨ ਰੱਦ ਹੋਣਗੇ। ਕਿੰਗਰਾ ਸਾਹਿਬ, ਮੈਂ ਤੁਹਾਡੇ ਸਵਾਲ ਨਾਲ ਅੱਗੇ ਵਧਦਾ ਸਰ। ਯੂਪੀ ਦੀ ਪੋਲਿਟਿਕਸ ਇਸ ਅੰਦੋਲਨ ਤੋਂ ਤੈਅ ਹੋਊਗੀ, ਇਸ ਸਵਾਲ ਦੇ ਨਾਲ ਇਤਫਾਕ ਰੱਖਦੇ ਹੋ ਤੁਸੀਂ? ਦੇਖੋ ਮੈਂ ਤੁਹਾਨੂੰ ਦੱਸਦਾ, ਵਰਨਾ ਬੀਜੇਪੀ ਨੂੰ ਅੱਜ ਤੁਸੀਂ ਇਹ ਦੱਸੋ, ਬੀਜੇਪੀ ਇੱਕ ਪੋਲੀਟੀਕਲ ਪਾਰਟੀ ਹੈ,
ਜੇ ਦੂਜੀਆਂ ਪੋਲੀਟੀਕਲ ਪਾਰਟੀਆਂ ਗੁੰਮਰਾਹ ਕਰਕੇ ਇੱਕ ਅੰਦੋਲਨ ਚਲਾ ਸਕਦੀਆਂ 70% ਆਬਾਦੀ ਆਪਦੇ ਨਾਲ ਜੋੜ ਸਕਦੀਆਂ ਉਹਨਾਂ ਨੂੰ ਗੁੰਮਰਾਹ ਕਰਕੇ ਅੰਦੋਲਨ ਚਲਾ ਸਕਦੀਆਂ ਬੀਜੇਪੀ ਨੂੰ ਉਹਨਾਂ ਦੀ ਵੋਟਾਂ ਦੀ ਲੋੜ ਹੈ ਨਹੀਂ ਤੁਸੀਂ ਇਹ ਮੈਨੂੰ ਬੀਜੇਪੀ ਜਵਾਬ ਦੇ ਕੇ ਦਿਖਾਵੇ ਕਿ ਉਹਨਾਂ ਨੂੰ ਵੋਟਾਂ ਨਹੀਂ ਚਾਹੀਦੀਆਂ ਕਿਸਾਨਾਂ ਦੀਆਂ ਕਿ ਕਿਸਾਨ ਬੀਜੇਪੀ ਨੂੰ ਵੋਟਾਂ ਪਾਉਣਗੇ ਜੇ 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 ਬੀਜੇਪੀ ਨੂੰ ਐਡਾ ਵੱਡਾ ਰਿਸਕ ਲੈ ਸਕਦੀ ਇੱਕ ਪੋਲੀਟੀਕਲ ਪਾਰਟੀ ਹੋਣ ਦੇ ਨਾਤੇ ਤਾਂ ਇਹ ਕੋਈ ਸਿਆਸੀ ਚਾਲ ਹੈ ਇਹਨਾਂ ਨੂੰ ਨਾ ਰੱਦ ਕਰਨਾ ਕਾਨੂੰਨਾਂ ਨੂੰ ਵਰਨਾ ਕਾਨੂੰਨ ਜੇ 6 ਮਹੀਨੇ ਠਹਿਰ ਕੇ ਰੱਦ ਕੀਤੇ ਜਾ ਸਕਦੇ ਤਾਂ ਅੱਜ ਵੀ ਕੀਤੇ ਜਾ ਸਕਦੇ ਹੈ ਚਲੋ ਠੀਕ ਠੀਕ ਕਿਉਂ ਨਹੀਂ ਕਰ ਰਹੇ ਅੱਜ ਰੱਦ ਠੀਕ ਹੈ ਅਰਸ਼ਦੀਪ ਕਲੀਅਰ ਤੁਹਾਨੂੰ ਇਹ ਲੱਗਦਾ ਹੈ ਕਿ ਵਾਇਆ ਯੂਪੀਏ ਸਾਰਾ ਮੁੱਦਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਯੂਪੀ ਵਿੱਚ ਇਲੈਕਸ਼ਨ ਵੀ ਹੈਗੀਆਂ ਜੇ ਮੈਂ ਪੋਲੀਟੀਕਲ ਸਵਾਲ ਕਰਾਂ ਤਾਂ ਕਲੀਅਰ ਸਾਹਿਬ मैं फिर दोबारा उस गल नूं क्लीयर कर दिंदा कि कोशिश कोई भी कर सकता है सरकारां ने चालां खेडणियां ने पर यह अंदोलन उस टाइप का नहीं है कि इहदे च कोई सेंटीमेंट दे विच तुसीं कोई पार्टी बना के वोटां लै जाओगे क्योंकि लोगों का अंदोलन है सियासत करना सियासतदानों ने करते रहना चालां खेडणियां खेडते रहना लाल किले वाली भी एक सियासत सी सरकार की प्लैनिंग सी साजिश सी पर जिथे जो लोग जुड़ जाए सेंटीमेंट जुड़ जाए उत्थे इस तरीके नाल पोलीटिकल पार्टी कढ़नी बहुत औखी है क्योंकि जिहड़ी ओह अन्ना हजारे की मूवमेंट है उहदे नालों इह मूवमेंट बहुत डिफरेंट है और ਇਹ ਜਿਹੜੇ ਲੋਕ ਨੇ ਬਹੁਤ ਡਿਫਰੈਂਟ ਨੇ ਸੋ ਇਹਦੇ ਚੋਂ ਪੋਲੀਟੀਕਲ ਪਾਰਟੀ ਕੱਢਣੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਠੀਕ ਹੈ ਮਾਲੀ ਸਾਹਿਬ ਇੱਕ ਆਖਰੀ ਕਮੈਂਟ ਤੁਹਾਡਾ ਚਾਹੀਦਾ ਮਾਲੀ ਸਾਹਿਬ ਜੋ ਕਿੰਗਰਾ ਸਾਹਿਬ ਨੇ ਸਰ ਤਰਕ ਰੱਖਦਾ ਹੈ ਵੀ ਬੀਜੇਪੀ ਪੋਲੀਟੀਸ਼ਨ ਵਾਲੀ ਇਹ ਸਾਰਾ ਪਲਾਨਿੰਗ ਕਰ ਰਹੀ ਹੈ ਨਾਲ ਉਹਨਾਂ ਨੇ ਕਿਹਾ ਤਾਂ ਇੱਕ ਪੋਲੀਟੀਕਲ ਪਾਰਟੀ ਨਿਕਲੂਗੀ ਇਹਨਾਂ ਤੋਂ ਜਿਹੜੀ 400 ਸੀਟਾਂ ਤੇ ਖੜੀ ਹੋ ਜੂਗੀ ਮਾਲੀ ਸਾਹਿਬ ਮੈਨੂੰ ਇਉਂ ਲੱਗਦਾ ਕਿ ਪੋਲੀਟੀਕਲ ਪਾਰਟੀਆਂ ਦੀ ਅਸੈਸਮੈਂਟ ਵੀ ਇਸ ਵਕਤ ਗੁੰਮਰਾਹ ਹੋ ਚੁੱਕੀ ਹੈ ਕਿੰਗਰਾ ਸਾਹਿਬ ਮਾਫ ਕਰਨਾ ਨਹੀਂ ਨਹੀਂ ਕਿੰਗਰਾ ਸਾਹਿਬ ਦਾ ਇਹ ਤਰਕ ਸਭ ਤੋਂ ਵੱਡਾ ਗੁੰਮਰਾਹੀ ਤਰਕ ਹੈ ਇਹਦੇ ਵਿੱਚੋਂ ਇਹ ਇਸ਼ੂ ਤੋਂ ਭੱਜਣਾ ਚਾਹੁੰਦੇ ਆ ਇਹ ਜੋ ਇਹਨਾਂ ਦੀ ਸੋਚ ਸਮਝ ਤੇ ਉਹ ਮੋਦੀ ਨਾਲ ਸਾਂਝ ਆ ਖਾਸ ਕਰਕੇ ਖੇਤੀ ਸੁਧਾਰਾਂ ਤੋਂ ਉਹ ਤੋਂ ਭੱਜਣਾ ਚਾਹੁੰਦੇ ਆ ਮੇਰਾ ਬਿਲਕੁਲ ਪੱਕਾ ਵਿਚਾਰ ਆ ਵੀ ਇਹ ਚੋਂ ਕੋਈ ਪੋਲੀਟੀਕਲ ਪਾਰਟੀ ਨਹੀਂ ਨਿਕਲਣੀ ਤੁਸੀਂ ਕਿਸਾਨ ਜਥੇਬੰਦੀਆਂ ਦੇਖੋ ਉਹਨਾਂ ਦੀਆਂ ਪਟੀਸ਼ਨਾਂ ਦੇਖੋ ਇਸ ਅੰਦੋਲਨ ਦਾ ਪੋਲੀਟੀਕਲ ਪਾਰਟੀਆਂ ਤੇ ਇਫੈਕਟ ਪਊ ਨੀਤੀਆਂ ਤੇ ਇਫੈਕਟ ਪਊ ਏਜੰਡੇ ਤੇ ਇਫੈਕਟ ਪਊ ਪਰ ਇਹ ਚੋਂ ਕੋਈ जाटा खापा इन्हां सारयां दी गल हो रही है माली साहब तुसीं इस नूं किस नज़र विच देखदे हो पोलराइजेशन है सर ये देखो इहदा सब तों वड्डा समस्या की है ना जी जिहनूं समझण दी लोड़ आ इहने हिंदू मुसलम कांड दी जान कढ़ती जो यूपी दे विच होया यूपी ते जाट ते मुसलम इकट्ठे हो रहे ने जदों इह सवाल आ गया सी ना वी राकेश टिकैत नूं हुणे फड़ रहे आ उहनां ने 5 थाने घेर ले ते कहता थाने फूक दांगे असीं ते उह यूपी सरकार 5 घंटिआं च राकेश टिकैत दे पैरां च बैठी सी वी लोकां नूं इह कह बाले ना आउण ना तेतों सामणे ना सातों सामणे आ यूपी दी सियासत च इहने तरथल मचाया जिहड़ा समीकरण सी भारतीय जनता पार्टी दा ਫਿਰਕੂ ਕਾਰਡ ਉਹਨੂੰ ਬਦਲਿਆ ਪਰ ਇਹਦਾ ਮਤਲਬ ਇਹ ਨਹੀਂ ਵੀ ਇਹਦੇ ਵਿੱਚੋਂ ਸਿਰਫ ਰਾਜਸੀ ਪਾਰਟੀ ਕੱਢਣੀ ਤੇ ਵੋਟਾਂ ਦੀ ਗੱਲ ਆ ਇਹ ਨੀਤੀ ਤੇ ਨੀਤ ਤੋਂ ਧਿਆਨ ਹਟਾਉਣ ਦੀ ਗੱਲ ਆ ਇਹ ਖੇਤੀ ਬਿੱਲਾਂ ਤੋਂ ਧਿਆਨ ਹਟਾਉਣ ਦੀ ਗੱਲ ਆ ਕਿੰਗਰਾ ਸਾਹਿਬ ਕੀ ਆ ਇਹਨਾਂ ਨੂੰ ਫਿਕਰ 2022 ਦਾ ਕਿੰਗਰਾ ਸਾਹਿਬ ਤਸੱਲੀ ਰੱਖੋ ਪੰਜਾਬ ਦੇ ਵਿੱਚ ਇਸ ਅੰਦੋਲਨ ਚੋਂ ਕੋਈ ਨਵੀਂ ਪਾਰਟੀ ਨਹੀਂ ਨਿਕਲਣੀ ਬੇਫਿਕਰ ਰਹੋ ਤੁਸੀਂ ਚੰਗਾ ਕੀਤਾ ਮਾੜਾ ਕੀਤਾ ਤੁਹਾਡੀ ਕਾਰਜ ਜਾਏਗੀ ਆ ਉਹਦੇ ਨਾਲ ਵੋਟਾਂ ਪੈਣਗੀਆਂ ਮੇਰਾ ਇਹ ਜਾਇਜ਼ਾ ਤੁਸੀਂ ਮੇਰੇ ਨਾਲ ਸਹਿਮਤ ਹੋਵੋ ਨਾ ਹੋਵੋ ਪਰ ਇਹ ਕਹਿਣਾ ਇਹ ਅੰਦੋਲਨ ਚੋਂ ਪਾਰਟੀ ਕੱਢਣਾ ਮਕਸਦ ਆ ਇਹ ਸਭ ਤੋਂ ਵੱਡਾ ਇਸ ਅੰਦੋਲਨ ਤੇ ਹਮਲਾ ਤੇ ਇਹਨੂੰ ਢਾਲ ਆਉਣ ਵਾਲੀ ਗੱਲ ਆ ਚਲੋ ਬਹੁਤ ਧੰਨਵਾਦ ਮੈਂ ਅੰਦੋਲਨਕਾਰੀਆਂ ਦੀ ਗੱਲ ਨਹੀਂ ਕਰਦਾਗਾ ਇੱਕ ਮਿੰਟ ਕਹਿ ਵੀ ਮੈਨੂੰ ਜਵਾਬ ਦੇਣ ਦੇ ਹਾਂ ਬੋਲੋ ਬੋਲੋ ਮੈਂ ਅੰਦੋਲਨਕਾਰੀਆਂ ਦੀ ਗੱਲ ਨਹੀਂ ਕਰਦਾ ਅੰਦੋਲਨਕਾਰੀ ਅੰਦੋਲਨ ਕਰ ਰਹੇ ਆ ਕਿਸਾਨ ਅੰਦੋਲਨ ਉਹਦੇ ਕਾਨੂੰਨਾਂ ਦੇ ਖਿਲਾਫ ਲੇਕਿਨ ਬੀਜੇਪੀ ਦੀ ਸੋਚ ਇਹ ਹੈ ਚਲੋ ਬੀਜੇਪੀ ਸੋਚਦੀ ਹੈ ਕਿ ਕਿਸੇ ਦਿਨ ਕੋਈ ਅਨਾਉਂਸ ਕਰ ਦੇ ਜਥੇਬੰਦੀਆਂ ਨੂੰ ਸਮਝੋ ਉਹਨਾਂ ਦੀ ਸਿਆਸਤ ਸਮਝੋ ਉਹਨਾਂ ਦਾ ਰੋਲ ਸਮਝੋ ਉਹ ਚ ਕਿੰਨੇ ਬਾਈਕਾਟ ਵਾਲੇ ਨੇ ਨਾਨ ਪਾਰਟਿਸਪੇਸ਼ਨ ਵਾਲੇ ਨੇ ਕਿਸਾਨ ਜਥੇਬੰਦੀਆਂ ਦੀ ਪੰਜਾਬ ਬਾਰੇ ਸਿਆਸਤ ਬਾਰੇ ਇੱਕ ਸਮਝ ਨਾ ਰਹੀ ਆ ਨਾ ਹੋ ਸਕਦੀ ਆ ਚਲੋ ਤੁਸੀਂ ਪੰਜਾਬ ਨੂੰ ਐਨਾਲਿਸਿਸ ਕਰੋ ਚਲੋ ਬਹੁਤ ਧੰਨਵਾਦ ਜੀ ਜਾਨੇ ਉਹਨਾਂ ਨੂੰ ਤੇ ਆਮ ਆਦਮੀ ਪਾਰਟੀ ਤੋਂ ਅੰਨਾ ਅੰਦੋਲਨ ਤੋਂ ਕੀ ਨਿਕਲਿਆ ਜੀ ਆਮ ਆਦਮੀ ਪਾਰਟੀ ਨਿਕਲੀ ਦਿੱਲੀ ਤੱਕ ਹੈ ਨਾ ਜੀ ਨਹੀਂ ਨਹੀਂ ਅੰਨਾ ਅੰਦੋਲਨ ਚੋਂ ਬੀਜੇਪੀ ਦੀ ਸਰਕਾਰ ਬਣੀ ਹੈ ਕਾਂਗਰਸ ਨੂੰ ਸਭ ਤੋਂ ਵੱਧ ਨੁਕਸਾਨ ਹੋਇਆ ਅੰਨਾ ਅੰਦੋਲਨ ਦਾ ਕਰਪਸ਼ਨ ਵੀ ਖਤਮ ਹੋਈ
ਚਲੋ ਬਹੁਤ ਬਹੁਤ ਧੰਨਵਾਦ ਕਿੰਗਰਾ ਸਾਹਿਬ, ਬਹੁਤ ਧੰਨਵਾਦ, ਬਹੁਤ ਧੰਨਵਾਦ। ਸਾਰੇ ਮੁਲਕ ਦੇ ਵਿੱਚ ਆਮ ਆਦਮੀ ਪਾਰਟੀਆਂ ਸਾਰੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ। ਮਾਲੀ ਸਾਹਿਬ ਤੁਹਾਡਾ ਵੀ ਧੰਨਵਾਦ, ਕਿੰਗਰਾ ਸਾਹਿਬ ਤੁਹਾਡਾ ਵੀ ਧੰਨਵਾਦ, ਅਰਜੀਤ ਸਿੰਘ ਕਲੀਅਰ ਤੁਹਾਡਾ ਵੀ ਧੰਨਵਾਦ। ਆਪਣਾ ਵਕਤ ਦੇਣਗੇ ਸਰ, ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਪਾਕਿਸਤਾਨ ਸੰਘ ਦੇ ਨੁਮਾਇੰਦੇ ਹਰਜੀਤ ਭੁੱਲਰ ਵੀ ਸਾਡੇ ਨਾਲ ਸੀਗੇ, ਉਹਨਾਂ ਦਾ ਵੀ ਬਹੁਤ ਧੰਨਵਾਦ। ਅਖੀਰਲੇ ਸੈਗਮੈਂਟ ਵਿੱਚ ਉਹ ਸਾਡੇ ਨਾਲ ਨਹੀਂ ਜੁੜ ਸਕੇ। ਕਿਸਾਨ ਅੰਦੋਲਨ 'ਤੇ ਗੁੰਮਰਾਹ ਕੌਣ, ਅਸੀਂ ਸਵਾਲ ਕੀਤਾ ਸੀਗਾ। ਕਿਸਾਨ ਅੰਦੋਲਨ 'ਤੇ ਬਹੁਤ ਲੋਕ ਹੈ ਗੁੰਮਰਾਹ, ਉਹਨਾਂ ਵਿੱਚ ਸਿਆਸੀ ਪਾਰਟੀਆਂ ਵੀ ਹੈ, ਉਹਨਾਂ ਵਿੱਚ ਉਹ ਹਿੱਸਾ ਵੀ ਹੈ ਜਿੰਨਾ ਕਿ ਤਸਵੀਰ ਹੋਰ ਤਰੀਕੇ ਨਾਲ ਪੇਸ਼ ਕੀਤੀ ਜਾ ਰਹੀ ਹੈ। ਪਰ ਕਿਸਾਨ ਇੱਕ ਢਿੱਡ ਦਾ ਅੰਦੋਲਨ ਹੈ, ਕਾਰਪੋਰੇਟ ਦੇ ਖਿਲਾਫ਼ ਪੇਟ ਦੀ ਲੜਾਈ ਹੈ। ਪਰ ਇਸ ਨੂੰ ਜੇ ਸਿੱਖ ਖਾਪਾਂ ਜੱਟਾਂ ਇਹਦੇ ਨਾਲ ਪ੍ਰਭਾਸ਼ਿਤ ਕੀਤਾ ਜਾਊਗਾ, ਇਹਦਾ ਮਤਲਬ ਸਿਆਸਤ ਤੁਹਾਨੂੰ ਗੁੰਮਰਾਹ ਕਰ ਰਹੀ ਹੈ। ਹੁਣ ਤੁਸੀਂ ਸਮਝੋ ਕਿਸਾਨ ਅੰਦੋਲਨ 'ਤੇ ਗੁੰਮਰਾਹ ਕੌਣ ਹੈ, ਮਸਲਾ ਖੇਤੀ ਕਾਨੂੰਨਾਂ ਦਾ, ਇਸ ਲਈ ਕਿਸਾਨ ਅੰਦੋਲਨ ਹੈ। ਬਹੁਤ ਧੰਨਵਾਦ।